ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਸੁਖਮਨੀ ਸਾਹਿਬ ਗੌੜੀ ਸੁਖਮਨੀ ਮਹੱਲਾ ਪੰਜਵਾਂ ਇੱਕ ਓਂਕਾਰ ਸਤਿਗੁਰੂ ਪ੍ਰਸਾਦ ਸਲੋਕ ਆਦਿ ਗੁਰੇ ਨਮ ਹੈ ਜੁਗਾਦ ਗੁਰੇ ਨਮ ਹੈ ਸਤਿਗੁਰ ਏ ਨਮ ਹੈ ਸ੍ਰੀ ਗੁਰੂਦੇਵ ਏ ਨਮ ਹੈ ਅਸ਼ਟਪਦੀ ਸਿਮਰੋ ਸਿਮਰ ਸਿਮਰ ਸੁਖ ਪਾਵੋ ਕਲ ਕਲੇਸ਼ ਤਨ ਮਹਿਮ ਕਾਵੋ ਸਿਮਰੋ ਦਾਸ ਬਿਸੰਬਰ ਇੱਕ ਹੈ ਨਾਮ ਜਪ ਭਗਨ ਅਨੇਕ ਹੈ ਵੇਦ ਪੁਰਾਣ ਸਿਮਰ ਸੁਧਾਕਰ ਕਿੰਨੇ ਰਾਮ ਨਾਮ ਇੱਕ ਆਖਰ ਕਿਨਕਾ ਏਕ ਜਿਸ ਜੀ ਵਸਾਵੈ ਤਾਂ ਕੀ ਮਹਿਮਾ ਗਨੀ ਨਾ ਆਵੈ ਕਾਂਖੀ ਏ ਕੈ ਦਰਸ ਤੁਹਾਰੋ ਨਾਨਕ ਉਨ ਸੰਗ ਹੋਏ ਉਦਾਰੋ ਸੁਖਮਨੀ ਸੁਖ ਅਮਰ ਪ੍ਰਭ ਨਾਮ ਭਗਤ ਜਨਾ ਕੈ ਮਨ ਵਿਸਰਾਮ ਰਹਾਉ ਪ੍ਰਭ ਕੈ ਸਿਮਰਨ ਗਰਭ ਨਾ ਵਸੈ ਪ੍ਰਭ ਕੈ ਸਿਮਰਨ ਦੁਖ ਜਮਨਸ ਹੈ ਪ੍ਰਭ ਕੈ ਸਿਮਰਨ ਕਾਲ ਪ੍ਰਹਰੈ ਪ੍ਰਭ ਕੈ ਸਿਮਰਨ ਦੁਸ਼ਮਤਰ ਹੈ ਪ੍ਰਭ ਸਿਮਰਤ ਕਛ ਬਿਗਨਾ ਲਾਗੈ ਪ੍ਰਭ ਕੈ ਸਿਮਰਨ ਅਨੰਦ ਜਾਗੈ ਪ੍ਰਭ ਕੈ ਸਿਮਰਨ ਭਉ ਨਾ ਵਿਆਪੈ ਪ੍ਰਭ ਕੈ ਸਿਮਰਨ ਦੁਖ ਨਾ ਸੰਤਾਪੈ ਪ੍ਰਭ ਕਾ ਸਿਮਰਨ ਸਾਧ ਕੈ ਸੰਗ ਸਰਵਦਾਨ ਨਾਨਕ ਹਰ ਰੰਗ ਪ੍ਰਭ ਕੈ ਸਿਮਰਨ ਰਿਧ ਸਿਧ ਨੌ ਨਿਧ ਪ੍ਰਭ ਕੈ ਸਿਮਰਨ ਗਿਆਨ ਧਿਆਨ ਤਤ ਬੁੱਧ ਪ੍ਰਭ ਕੈ ਸਿਮਰਨ ਦਾਤਾ ਪੂਜਾ ਪ੍ਰਭ ਕੈ ਸਿਮਰਨ ਸਹਿ ਦੂਜਾ ਪ੍ਰਭ ਕੈ ਸਿਮਰਨ ਤੀਰਥ ਇਸ਼ਨਾਨੀ ਪ੍ਰਭ ਕੈ ਸਿਮਰਨ ਦਰਗਹਿਮਾਨੀ ਪ੍ਰਭ ਕੈ ਸਿਮਰਨ ਹੋਏ ਸੁਫਲਾਪ ਪ੍ਰਭ ਕੈ ਸਿਮਰਨ ਸੁਫਲ ਫਲਾਪ ਸੇ ਸਿਮਰਾ ਜਨ ਆਪ ਸਿਮਰਾਏ ਨਾਨਕ ਤਾਕੈ ਲਾਗੋ ਪਾਏ ਪ੍ਰਭ ਕਾ ਸਿਮਰਨ ਸਭ ਤੇ ਊਚਾ ਪ੍ਰਭ ਕੈ ਸਿਮਰਨ ਉਰੇ ਮੂਚਾ ਪ੍ਰਭ ਕੈ ਸਿਮਰਨ ਕ੍ਰਿਸ਼ਨਾ ਪੂਜਾਏ ਪ੍ਰਭ ਕੈ ਸਿਮਰਨ ਸਭ ਕੁਛ ਸੂਜਾਏ ਪ੍ਰਭ ਕੈ ਸਿਮਰਨ ਨਾਹੀਂ ਜਮ ਤ੍ਰਾਸਾ ਪ੍ਰਭ ਕੈ ਸਿਮਰਨ ਹੋਨ ਆਸਾ ਪ੍ਰਭ ਕੈ ਸਿਮਰਨ ਮਨ ਕੀ ਮਿਲ ਜਾਏ ਅੰਮ੍ਰਿਤ ਨਾਮ ਦਮਾਇ ਸਮਾਏ ਪ੍ਰਭ ਜੀ ਵਸੇ ਸਾਧ ਕੀ ਰਸਨਾ ਨਾਨਕ ਜਨਕਾ ਦਾਸ ਨੂੰ ਦੱਸਣਾ ਪ੍ਰਭ ਕੋ ਸਿਮਰੇ ਸੇ ਤਮੰਤੇ ਪ੍ਰਭ ਕੋ ਸਿਮਰੇ ਸੇ ਪਤਵੰਤੇ ਪ੍ਰਭ ਕੋ ਸਿਮਰੇ ਸੇ ਜਨ ਪ੍ਰਮਾਨ ਪ੍ਰਭ ਕੋ ਸਿਮਰੈ ਸੇ ਪੁਰ ਪ੍ਰਧਾਨ ਪ੍ਰਭ ਕੋ ਸਿਮਰੈ ਸੇ ਬੇਮੁਹਤਾਜੇ ਪ੍ਰਭ ਕੋ ਸਿਮਰੈ ਸੇ ਸਰਪ ਆਜੇ ਪ੍ਰਭ ਕੋ ਸਿਮਰੇ ਸੇ ਸੁਖਵਾਸੀ ਪ੍ਰਭ ਕੋ ਸਿਮਰੇ ਸਦਾ ਵਿਨਾਸੀ ਸਿਮਰਨ ਤੇ ਲਾਗੈ ਜਨਾਬ ਦਿਆਲਾ ਨਾਨਕ ਜਨ ਕੀ ਮਗੈਰ ਵਾਲਾ ਪ੍ਰਭ ਕੋ ਸਿਮਰੇ ਸੇ ਪਰਉਪਕਾਰੀ ਪ੍ਰਭ ਕੋ ਸਿਮਰੇ ਤਿਨ ਸਦ ਬਿਹਾਰੀ ਪ੍ਰਭ ਕੋ ਸਿਮਰੇ ਸੇ ਮੁਖ ਸੁਹਾਵੇ ਪ੍ਰਭ ਕੋ ਸਿਮਰੇ ਤਿਨ ਸੁਖ ਬਿਹਾਵੇ ਪ੍ਰਭ ਕੋ ਸਿਮਰੇ ਤਿਨ ਆਤਮ ਜੀਤਾ ਪ੍ਰਭ ਕੋ ਸਿਮਰੇ ਤਿਨ ਨਿਰਮਲ ਰੀਤਾ ਪ੍ਰਭ ਕੋ ਸਿਮਰੇ ਤਿਨ ਅੰਤ ਘਨੇਰੇ ਪ੍ਰਭ ਕੋ ਸਿਮਰੈ ਵਸੇ ਹਰ ਨੇਰੇ ਸੰਤ ਕਿਰਪਾ ਤੇ ਅੰਤ ਜਾਗ ਨਾਨਕ ਸਿਮਰਨ ਪੂਰੇ ਭਾਗ ਪ੍ਰਭ ਕੈ ਸਿਮਰਨ ਕਾਰਜ ਪੂਰੇ ਪ੍ਰਭ ਕੈ ਸਿਮਰਨ ਕਬੂ ਨਾ ਝੂਰੇ ਪ੍ਰਭ ਕੈ ਸਿਮਰਨ ਹਰ ਗੁਰਬਾਣੀ ਪ੍ਰਭ ਕੈ ਸਿਮਰਨ ਸਹਿਤ ਸਮਾਨੀ ਪ੍ਰਭ ਕੈ ਸਿਮਰਨ ਨੇਚਰ ਆਸਨ ਪ੍ਰਭ ਕੈ ਸਿਮਰਨ ਕਮਲ ਵਿਗਾਸਨ ਪ੍ਰਭ ਕੈ ਸਿਮਰਨ ਅਨਹਦ ਓਂਕਾਰ ਸੁਖ ਪ੍ਰਭ ਸਿਮਰਨ ਕਾ ਅੰਤ ਨਾ ਪਾਰ ਸਿਮਰੇ ਸੇ ਜਨ ਜਨ ਕੋ ਪ੍ਰਭ ਮਾਇਆ ਨਾਨਕ ਤਨ ਜਨ ਸਰ ਨਹੀਂ ਪਾਇਆ ਹਰ ਸਿਮਰਨ ਕਰ ਭਗਤ ਪ੍ਰਗਟਾਏ ਹਰ ਸਿਮਰਨ ਲਗ ਵੇਦ ਉਪਾਏ ਹਰ ਸਿਮਰਨ ਪੈਸੇ ਜਿਤ ਗਾਤੇ ਹਰ ਸਿਮਰਨ ਨੀਚ ਚੌਂਕ ਜਾਤੇ ਹਰ ਸਿਮਰਨ ਤਾਰੀ ਸਭ ਕਰਨਾ ਸਿਮਰ ਸਿਮਰ ਹਰ ਕਾਰਨ ਕਰਨਾ ਹਰ ਸਿਮਰਨ ਕਿਉਂ ਸਿਖਲਿਆ ਕਾਰਾ ਹਰ ਸਿਮਰਨ ਮੈਂ ਆਪ ਨਿਨਕਾਰਾ ਕਰ ਕਿਰਪਾ ਜਿਸ ਆਪ ਬੁਝਾਇਆ ਨਾਨਕ ਗੁਰਮੁਖ ਹਰ ਸਿਮਰਨ ਤਿਨ ਪਾਇਆ ਸਰੋਕ ਦੀਨ ਦਰਦ ਕੁੰਜਨਾ ਕਟਕਟਨਾਥ ਨਾਥ ਸ਼ਰਨ ਕੁਮਾਰੀ ਆਇਓ ਨਾਨਕੇ ਪ੍ਰਸਾਦ ਅਸ਼ਟਦੀ ਜੇ ਮਾਤ ਪਿਤਾ ਸੁਪੀਤ ਨਾ ਪਾਈ ਮਨ ਉਹ ਨਾਮ ਤੇਰਾ ਸੰਗ ਸਹਾਈ ਜੈ ਮਾਂ ਭਿਆਨ ਦੂਜਨ ਦਲੈ ਤੈਂ ਕੇਵਲ ਨਾਮ ਸੰਗ ਤੇਰਾ ਚਲੈ ਜੈ ਮੁਸ਼ਕਿਲ ਹੋਵੇ ਭਾਰੀ ਹਰ ਕੋ ਨਾਮ ਖਿਨ ਮਾਏ ਉਧਾਰੀ ਅਨ ਕੋ ਹੈ ਚਰਨ ਕਰਤ ਨਹੀਂ ਤਰੈ ਹਰ ਕੋ ਨਾਮ ਕੋਟ ਪਾਪ ਪਰ ਹਰੈ ਗੁਰਮੁਖ ਨਾਮ ਜਪੋ ਬਮੇਰੇ ਨਾਨਕ ਪਾਵੋ ਸੁਖ ਨੇਰੇ ਸਗਲ ਸਿਸ਼ਟ ਕੋ ਰਾਜਾ ਦੁਖੀਆ ਹਰ ਕਾ ਨਾਮ ਜਪਤ ਹੋਏ ਸੁਖੀਆ ਲਾਖ ਕਰੋੜੀ ਬੰਧਨ ਪਰਾਏ ਹਰ ਕਾ ਨਾਮ ਜਪਤ ਨਿਸਰਾਏ ਅਨ ਕਮਾਇਆ ਰੰਗ ਤਿਖ ਨਾਮ ਜਾਵੈ ਹਰ ਕਾ ਨਾਮ ਜਪ ਅਗਾਵੈ ਜੈ ਮਾਲ ਕਿਹੋ ਜਾਤ ਅਕੇਲਾ ਤੈਂ ਹਰ ਨਾਮ ਸੰਗੋਤ ਸੁਵੇਲਾ ਐਸਾ ਨਾਮ ਸਦਾ ਧਿਆਈਐ ਨਾਨਕ ਗੁਰਮੁਖ ਪਰਮਗਤ ਪਾਈਐ ਛੂਟ ਨਹੀਂ ਕੋਟ ਲਖਵਾਹੀ ਨਾਮ ਜਪਤ ਹੈ ਪਾਰ ਪਰਾਈ ਅੰਕ ਵਿਘਨ ਜੈ ਆਏ ਸੰਘਾਰੈ ਹਰ ਕਾ ਨਾਮ ਤਤਕਾਲ ਉਧਾਰੈ ਅੰਕ ਜੋ ਜਿਨ ਮੈਂ ਮਰ ਜਾਂ ਨਾਮ ਜਪ ਪਾਵੈ ਵਿਸਰਾਮ ਉਹ ਮੇਰਾ ਮਲਕ ਉਨਤ ਹੋਵੈ ਹਰ ਕਾ ਨਾਮ ਕੋਟ ਪਾਪ ਹੋਵੈ ਐਸਾ ਨਾਮ ਜੋ ਕੋਮਨ ਲੰਘੂ ਨਾਨਕ ਪਾਈਆ ਸਾਧ ਹੈ ਸੰਗ ਇਹ ਮਾਰਗ ਕੇ ਜਨੇ ਗਨੇ ਜਾਹੇ ਨਾ ਕੋਸਾ ਹਰ ਕਾ ਨਾਮ ਉਹਾ ਸੰਤੋਸਾ ਜੈ ਪੈਂਡੈ ਮਹਾਂ ਅੰਤ ਗੁਬਾਰਾ ਹਰ ਕਾ ਨਾਮ ਸੰਗ ਉਜਾਰਾ ਜਹਾਂ ਪੰਥਰਾ ਕੋ ਨਾ ਸਜਾਨੂੰ ਹਰ ਕਾ ਨਾਮ ਹੈ ਨਾਲ ਪਛਾਣੂ ਜੈ ਮਹਾਂ ਭਿਆਨ ਤਬ ਭੁਕਾਮ ਤੇ ਹਰ ਕੇ ਨਾਮ ਕੀ ਤੂੰ ਉਪਰਛਾਮ ਜਹਾਂ ਤ੍ਰਿਖਾ ਮਾਂ ਤੁਝ ਆਕ ਰਖਾਏ ਤੈ ਨਾਨਕ ਹਰ ਹਰ ਅੰਮ੍ਰਿਤ ਵਰਖੈ ਭਗਤ ਜਨਾ ਕੀ ਵਰਤਨ ਨਾਮ ਸੰਤ ਜਨਾ ਕਹਿ ਮਨ ਵਿਸਰਾਮ ਹਰ ਕਾ ਨਾਮ ਦਾਸ ਕੀਓ ਹਰ ਕਹਿ ਨਾਮ ਉਗਰੀ ਜਨ ਕੋਟ ਹਰ ਜਸ ਕਰਤ ਸੰਤ ਜਨ ਰਾਤ ਹਰ ਹਰ ਔਖ ਸਤ ਕੁਮਾਤ ਹਰ ਜਨ ਪੈ ਹਰ ਨਾਮ ਨਿਦਾਨ ਪਾਰ ਬ੍ਰਹਮ ਜਨ ਕੀਨੋ ਦਾਨ ਮਨ ਤਨ ਰੰਗ ਤੇ ਰੰਗ ਇੱਕ ਹੈ ਨਾਨਕ ਜਨ ਕੈ ਬਿਰਤ ਵਿਵੇਕ ਹੈ ਹਰ ਕਾ ਨਾਮ ਜਨ ਕੋ ਮੁਕਤ ਯੁਕਤ ਹਰ ਕਾ ਨਾਮ ਜਨ ਕੋ ਤ੍ਰਿਪਤ ਭੁਗਤ ਹਰ ਕਾ ਨਾਮ ਜਨ ਕਾ ਰੂਪ ਰੰਗ ਹਰ ਨਾਮ ਜਪਤ ਕਉ ਪਰ ਨਾ ਭੰਗ ਹਰ ਕਾ ਨਾਮ ਜਨ ਕੀ ਵਡਿਆਈ ਹਰ ਕਾ ਨਾਮ ਜਨ ਸੋ ਬਾਪਾਈ ਹਰ ਕਾ ਨਾਮ ਜਨ ਕੋ ਭੋਗ ਜੋ ਹਰ ਨਾਮ ਜਪਤ ਕਸਮਹਿ ਵਿਯੋਗ ਜਨ ਰਾਤਾ ਹਰ ਨਾਮ ਕੀ ਸੇਵਾ ਨਾਨਕ ਪੂਜਾ ਹਰ ਹਰ ਦੇਵਾ ਹਰ ਹਰ ਜਨ ਕੈ ਮਾਲ ਖਜੀਨਾ ਹਰ ਧਨ ਜਨ ਕੋ ਆਪ ਪ੍ਰਦੀਨਾ ਹਰ ਹਰ ਜਨ ਕੈ ਉਠ ਸੁਤਾਣੀ ਹਰ ਪ੍ਰਤਾਪ ਜਨ ਅਵਰ ਨਾ ਜਾਣੀ ਓਤ ਓਤ ਜਨ ਹਰ ਦਸ ਰਾਤੇ ਸੁਨ ਸਮਾਧ ਨਾਮ ਰਸਮਾਤੇ ਆਠ ਪਹਿਰ ਜਨ ਹਰ ਹਰ ਜਪੈ ਹਰ ਕਾ ਭਗਤ ਪ੍ਰਗਟ ਨਹੀਂ ਛਪੈ ਹਰ ਕੀ ਭਗਤ ਮੁਕਤ ਭੋਕਰੇ ਨਾਨਕ ਜਨ ਸੰਗ ਕਿਤੇ ਤਰੇ ਬਾਹਰ ਦਾਤੇ ਵਰ ਕੋ ਨਾਮ ਕਾਮ ਤੇਨ ਹਰ ਗੁਣਗਾਮ ਸਭ ਤੇ ਉੱਤਮ ਹਰ ਕੀ ਕਥਾ ਨਾਮ ਸੁਨਤ ਦਰਦ ਦੁਖ ਲਥਾ ਨਾਮ ਕੀ ਮਹਿਮਾ ਸੰਤ ਦਵਸ ਹੈ ਸੰਤ ਪਤਾ ਦੁਰ ਸਭ ਨਸ ਹੈ ਸੰਤ ਕਾ ਸੰਗੜ ਭਾਗੀ ਪਾਈ ਹੈ ਸੰਤ ਕੀ ਸੇਵਾ ਨਾਮ ਧਿਆਈ ਹੈ ਨਾਮ ਕੁਲ ਕਛ ਨਾ ਹੋਏ ਨਾਨਕ ਗੁਰਮੁਖ ਨਾਮ ਪਾਵੈ ਜਨ ਕੋਈ ਸਲੋਕ ਬਹੁ ਸ਼ਾਸਤਰ ਬਹੁ ਸਿਮਤੀ ਵੇਖੇ ਸੁਰਪੰਡੋਲ ਪੂਜ ਨਾਹੀ ਹਰ ਹਰੇ ਨਾਨਕ ਨਾਮ ਅਮੋਲ ਅਸ਼ਪਦੀ ਜਪ ਤਾਪ ਗਿਆਨ ਸਭ ਧਿਆਨ ਖਟ ਸ਼ਾਸਤਰ ਸਿਮਤ ਵਖਿਆਨ ਯੋਗ ਅਭਿਆਸ ਕਰਮ ਧਰਮ ਕਿਰਿਆ ਸਗਲ ਤਿਆਗ ਬ੍ਰਹਮ ਦੇਵ ਕਿਰਿਆ ਅਨੁਕ ਪ੍ਰਕਾਰ ਕੀ ਬੋਝਤਨਾ ਪੁਰਦਾਨ ਹੋਮੇ ਬੋਰਤਨਾ ਸਰੀਰ ਕਟਾਈ ਹੋਮੈ ਕਰ ਰਾਤੀ ਵਰਤ ਨੇਮ ਕਰਿਆ ਭੋ ਪਾਤੀ ਨਹੀਂ ਤੁਲ ਰਾਮ ਨਾਮ ਵਿਚਾਰ ਨਾਨਕ ਗੁਰਮੁਖ ਨਾਮ ਪਿਆ ਇੱਕ ਵਾਰ ਨੌ ਖੰਡ ਪ੍ਰਤਿਨੀ ਫਿਰਿਆ ਚਰਜੀ ਵੈ ਮਹਾਂ ਉਦਾਤ ਕੀ ਸਥੀ ਵੈ ਭਗਨ ਮਾਏ ਹੋਮ ਪ੍ਰਾਣ ਕਨਕ ਅਸਵ ਹੈਵਰ ਖੁੰਦਾਨ
ਨੂਲੀ ਕਰਮ ਕਰੈ ਬੁਵਾਸਨ ਜੈ ਮਾਰਗ ਸੰਜਮ ਅਸਾਧਨ ਨਿਮਖ ਨਿਮਕਾ ਸਰੀਰ ਕਟਾਵੇ ਤੋ ਕੀ ਹੁਮੈ ਮੈਲਾਂ ਜਾਵੇ ਹਰ ਕੇ ਨਾਮ ਸੰਸਰ ਕਸਨਾਹੀ ਨਾਨਕ ਗੁਰੂ ਕੇ ਨਾਮ ਜਪਤ ਗਤ ਪਾਹੇ ਮਨ ਕਾਮਨਾ ਤੇ ਹਿਰਦੇ ਛੁਟਾਏ ਗਰਗਵਾਨ ਨਾ ਮਨ ਤੇ ਹੁਟਾਏ ਸੋਚ ਕਰੈ ਦਿਨ ਸਰ ਰਾਤ ਮਨ ਕੀ ਮੈਂ ਨਾ ਤਮ ਦੇ ਤਮ ਤੇ ਜਾਤ ਇਸ ਦੇਹੀ ਕੋਬੋ ਸਾਧਨਾ ਕਰੈ ਮਨ ਤੇ ਕਬੂ ਨਾ ਬਿਖਿਆ ਟਰੈ ਜਲ ਧੋਵੈ ਬਹੁ ਦੇਹ ਅਨੇ ਸੁਧ ਕਹਾਂ ਹੋਏ ਕਾਚੇ ਪੀਤ ਮਨ ਹਰ ਕੇ ਨਾਮ ਕੀ ਮਹਿਮਾ ਊਚ ਨਾਨਕ ਨਾਮ ਉਦਰੇ ਪਸਤ ਬਹੁ ਮੋਚ ਬਹੁਤ ਸਿਆਣਪ ਜਮਕਾ ਬਹੁ ਵਿਆਪੈ ਅੰਕ ਜਤਨ ਕਰ ਕ੍ਰਿਸ਼ਨ ਨਾ ਕਾਪੈ ਵੇਖ ਅਨੇਕ ਅਗਰ ਨਹੀਂ ਬੁੱਢੈ ਕੋਟ ਉਪਾਉ ਦਰਗੇ ਨਹੀਂ ਸੀਧੈ ਛੁਟਸ ਨਹੀਂ ਉਪਾਇਆ ਬਹੁ ਵਿਆਪੇ ਮਾਇਆ ਜਾਤ ਔਰ ਕਤੂ ਸਗਲੇ ਜਿਮਡਾਨ ਗੋਬਿੰਦ ਭਜੇ ਬਿਨ ਤਿਲ ਨਿਮਾਨ ਹਰ ਕਾ ਨਾਮ ਜਬ ਦੁਖ ਜਾਏ ਨਾਨਕ ਬੋਲੈ ਸਹਿਜ ਸੁਭਾਏ ਚਾਰ ਪਦਾਰਥ ਜੇ ਕੋ ਮੰਗੈ ਸਤ ਜਨਾ ਕੀ ਸੇਵਾ ਲਾਗੈ ਜੇ ਕੋ ਆਪਣਾ ਦੁੱਖ ਮਿਟਾਵੇ ਹਰ ਹਰ ਨਾਮ ਰਸ ਗਾਵੈ ਜੇ ਕੋਈ ਆਪਣੀ ਸੋਭਾ ਲੋਰੈ ਸਾਧ ਸੰਗ ਇਹੋ ਮੈਂ ਛੋਰੈ ਜੇ ਕੋ ਜਨਮ ਮਰਨ ਤੇ ਡਰੈ ਸਾਧ ਜਨਾ ਕੀ ਸਰਨੀ ਪਰੈ ਜਿਸ ਜਨ ਕੋ ਪ੍ਰਭ ਦਸ ਪਿਆਸਾ ਨਾਨਕ ਕਾ ਕਹਿ ਬਲਬਲ ਜਸਾ ਸਗਲ ਪੁਰਖ ਮੈਂ ਪ੍ਰਧਾਨ ਸਾਧ ਸੰਗ ਦਾ ਕਹਿ ਮਿਟੇ ਮਾਨ ਆਪਸ ਕੋ ਜੋ ਜਾਣੈ ਨੀਚਾ ਸੋ ਗੁਣੀਆਂ ਸਭ ਤੇ ਉੱਚਾ ਜਾ ਕਾ ਮਨ ਹੋਏ ਸਵਰਕੀ ਨਾਮ ਹਰ ਹਰ ਨਾਮ ਤੈਨੂੰ ਕਟਕਟ ਚੀਨਾ ਮਨ ਆਪਣੀ ਤੇ ਬੁਰਾ ਮਿਟਾਨਾ ਇਹ ਕਹਿ ਸਗਲ ਸਿੱਟ ਸਾਜਨਾ ਸੋਗ ਦੂ ਜਨ ਸਮਝ ਸਿੱਟਾ ਨਾਨਕ ਪਾਪ ਕੋ ਨਹੀਂ ਲੇਪਾ ਨਿਰਤਨ ਕੋ ਤਨ ਤੇ ਰੋਨਾਓ ਨਿਥਾਵੇਂ ਕੋ ਨਾਉ ਤੇਰਾ ਥਾਓ ਨਿਮਾਨੇ ਕੋ ਪ੍ਰਭ ਤੇਰੂ ਮਾਂ ਸਗਲ ਪਟਾਕੋ ਦੇ ਬੋਦਾਨ ਕਰਨ ਕਰਾਵਨ ਹਾਰ ਸੁਆਮੀ ਸਗਲ ਪਟਾਕੇ ਅੰਤਰ ਜਾਮੀ ਆਪਣੀ ਗਤ ਵਿੱਚ ਜਾਣੂ ਆਪੇ ਆਪਣ ਸੰਗ ਆਪ ਪ੍ਰਭਰਾਤੇ ਤੁਮਰੀ ਉਸਤ ਤੁਮ ਤੇ ਹੋਏ ਨਾਨਕ ਕਵਨਾ ਜਾਣ ਸਕੋਏ ਸਰਵ ਧਰਮ ਸ੍ਰੇਸ਼ਟ ਧਰਮ ਹਰ ਕੋ ਨਾਮ ਜਪ ਨਿਰਮਲ ਕਰਮ ਸਗਲ ਕਿਰਿਆ ਮੈਂ ਉਤਮ ਕਿਆ ਸਾਧ ਸੰਗ ਦੁਰਮਤ ਮਾਹਿ ਰਿਆ ਸਗਲ ਉਦਮ ਮੈਂ ਉਦਮ ਭਲਾ ਹਰ ਕਾ ਨਾਮ ਜਪੋ ਜੀ ਸਦਾ ਸਗਲ ਬਾਣੀ ਮੈਂ ਅਮਰਤ ਬਾਣੀ ਹਰ ਕੋ ਦਸ ਸੁਨ ਰਸਨ ਵਿਖਾਣੀ ਸਗਲ ਥਾਂ ਤੇ ਉਹ ਉਤਮ ਥਾਂ ਨਾਨਕ ਜੇ ਘਟ ਵਸੈ ਹਰਨਾਉ ਸਰੋਤ ਨਿਰਗੁਣਿਆਰ ਅਨਿਆ ਸੁ ਪ੍ਰਭ ਸਾ ਸਮਾਲ ਜਿਨਕੀ ਯਾਤ ਚੇਤ ਰੱਖ ਨਾਨਕ ਨਿਵੀ ਨਾਲ ਅਥਵਰੀ ਰਮਈਆ ਕੇ ਗੁਣਚੇਤ ਪਰਾਨੇ ਕਵਨ ਮੋਹ ਤੇ ਕਵਨ ਦੁਸ਼ਟਾਨੀ ਜਿਨ ਤੂੰ ਸਾਧ ਸਵਾਰ ਸੰਗਾਰਿਆ ਗਰਭ ਅਗਨ ਮੈਂ ਜਿਵੇਂ ਉਭਾਰਿਆ ਬਾਰ ਵਿਵਸਥਾ ਤੁਝੇ ਪਿਆਰੇ ਦੂਤ ਪਰ ਜੋਗਨ ਭੋਜਨ ਸੁਖਸੂਤ ਬਿਰਤ ਭਇਆ ਉਪਰ ਸਾਕਸੈ ਮੁਖ ਪਿਆਓ ਬੈਠ ਕੂਦੈ ਇਹ ਨਿਰਗੁਣ ਗੁਣ ਤਸੁਨਾ ਬੁਝੈ ਬਖਸ਼ ਲਿਓ ਤੋਂ ਨਾਨਕ ਸੀਜੈ ਜੇ ਪ੍ਰਸਾਦ ਤਰ ਉਪਰ ਸੁਖਸੈ ਸੂਤ ਪ੍ਰਾਤ ਮੀਤ ਬੰਟਾ ਸੰਘਸੈ ਜੇ ਪ੍ਰਸਾਦ ਪੀ ਵੈਸੀ ਤਿਲ ਜਰਾ ਸੁਖਦਾਈ ਪਵਨ ਪਾਵ ਕਮੂਲਾ ਜੇ ਪ੍ਰਸਾਦ ਪੋਗੇ ਸਬਰ ਸਾਹ ਸਗਰ ਸਮਗਰੀ ਸੰਘ ਸਾਧ ਬਸਾ ਦਿਨੇ ਹਸਪਾਵ ਕਰੋ ਨੇਤਰ ਸਨਾ ਤਿਸੇ ਤਿਆਗ ਅਵਰ ਸੰਗਤਨਾ ਐਸੇ ਦੋ ਮੁੜ ਅੰਤ ਵਿਆਪੇ ਨਾਨਕ ਘਰ ਲਿਓ ਪ੍ਰਭ ਆਪੇ ਆਦ ਅੰਤ ਜੋ ਰੱਖਣਹਾਰ ਤਿਸਿਓ ਪ੍ਰੀਤ ਨਾ ਕਰੈ ਗਵਾਰ ਨਾ ਕੀ ਸੇਵਾ ਨਾ ਪਾਵੈ ਤਾਂ ਸਿਓ ਮੂੜਾ ਮੰਨੀ ਲਾਵੇ ਜੋ ਠਾਕੁਰ ਸਦਾ ਸਦਾ ਹਜੂਰੇ ਤਾਂ ਕੋ ਅੰਦਾਜਾ ਨ ਦੂਰੇ ਜਾਂ ਕੀ ਠਹਿ ਪਾਵੈ ਦਰਗੈਮਾਨ ਤਿਸੇ ਵਿਸਾਰੇ ਜਾਨ ਸਦਾ ਸਦਾ ਹੋ ਉਲਨਹਾਰ ਨਾਨਕ ਰੱਖਣਹਾਰ ਅਪਾਰ ਰਤਨ ਤਿਆਗ ਕੋੜੀ ਸੰਗਤ ਹੈ ਸਾਧ ਛੋੜ ਛੂਟ ਸੰਗ ਮਚਾਏ ਜੋ ਛੱਡਣਾ ਸੋ ਸਤਿ ਕਰਮਾਨਾ ਹੈ ਜੋ ਹੋਵਨ ਸੋ ਦੂਰ ਪਰਾਨਾ ਹੈ ਛੋੜ ਜਾਏ ਤਿਸਕਾ ਸਮ ਕਰਾਏ ਸੰਗ ਸਾਹਿਤ ਸੁਪਰਹਾਰੈ ਚੰਦਨ ਲੇਪ ਉਤਾਰਾ ਤੋਏ ਗਰਦ ਪ੍ਰੀਤ ਭਸਮ ਸੰਗ ਹੋਏ ਅੰਧਕੂਪ ਮੈਂ ਪਤਿ ਕਰਾਰ ਨਾਨਕ ਕਾੜ ਲਿਓ ਪ੍ਰਭ ਜਾਤ ਕਰਤੂਤ ਸੂਕੀ ਮਾਨਸ ਜਾਤ ਲੋਕ ਚਾਰਾ ਕਰੈ ਦਿਨ ਰਾਤ ਬਾਹਰ ਪੇਖ ਅੰਤਰ ਮਲਮਾਇਆ ਸਭ ਸੁਨਾਹੀ ਕਤ ਕਰੈ ਛਪਾਇਆ ਬਾਹਰ ਗਿਆ ਪਿਆ ਨਿਸ਼ਨਾਨ ਅੰਤਰ ਵਿਆਪੈ ਰੋਗ ਸਮਾਨ ਅੰਤਰ ਅਗਨ ਭਾਰਤਨ ਸੁਭਾ ਦਿਲ ਪਾਥਰ ਕੈਸੇ ਤਰੈ ਥਾ ਜਾ ਕੇ ਅੰਤਰ ਸਹਿਬ ਰੂਪਾਪ ਨਾਨਕ ਤੇਜਨ ਸਹਿ ਸਮਾਪ ਸੁਣਦਾ ਕੈਸੇ ਮਾਰਗ ਪਾਵੇ ਕਰ ਗਿਆ ਲਿਓ ਉੜਨ ਬਾਵੇ ਕਾਂ ਬਜਾਰ ਬੂਜਾ ਡੋਰਾ ਇਸ ਕੇ ਯਤੋ ਸਮਝੈ ਪੂਰਾ ਕਾਂ ਬਿਸਪਤ ਗਾਵੈ ਗੂੰ ਜਿਤਨ ਕਰੈ ਤੋ ਵੀ ਸੁਰਪੰਗ ਕਹਿ ਪਿੰਗਲ ਪਰਬਤ ਪਰ ਭਵਨ ਨਹੀਂ ਹੋ ਤੂੰ ਆਸਗਮਨ ਕਰਤਾਰ ਕਰਨ ਮੈਂ ਦੀਨ ਬੇਨਤੀ ਕਰਾਏ ਨਾਨਕ ਤੂੰ ਵੀ ਕਿਰਪਾ ਤਰੈ ਸੰਗ ਸਾਹਿ ਸੋਹਾ ਬਨਾ ਚੀਤ ਜੋ ਬੈਰਾਜ ਤਾਂ ਸੁਪ੍ਰੀਤ ਬਲੁਆ ਕੇ ਗਏ ਪਿੱਤਰ ਬਸੈ ਅੰਤ ਕੇਲ ਮਾਇਆ ਅੰਦਰ ਸਹਿ ਦ੍ਰਿਕ ਮਾਨਾ ਮਹਿ ਪ੍ਰਤੀ ਕਾਲ ਆਇਆ ਵੈ ਮੁੜੇ ਚੀਤ ਵੈ ਬਿਰੋਧ ਤਾਂ ਕ੍ਰੋਧ ਮੋਹ ਫੂਟ ਵਿਕਾਰ ਮਹਲਾ ਪ੍ਰੋ ਯਾਹੂ ਦੁੱਖ ਬਿਹਾਨੇ ਕਈ ਜਨਮ ਨਾਨਕ ਰੱਖ ਲਿਓ ਆਪਣ ਕਰ ਕਰਮ ਤੂੰ ਠਾਕੁਰ ਤੋਂ ਪੈਦਾਸ ਜੂਪਣ ਸਭ ਤੇਰੀ ਰਾਸ ਤੂੰ ਮਾਤ ਪਿਤਾ ਹੁਣ ਬਾਦ ਤੇਰੇ ਤੁਮਰੀ ਕਿਰਪਾ ਮੈਂ ਸੁਖ ਨੇ ਕੋਈ ਨਾ ਜਾਣਾ ਤੁਮਰਾ ਅੰਕ ਉੱਚੇ ਤੇ ਉੱਚਾ ਭਗਵੰਤ ਚਲ ਸਮਗਰੀ ਤੁਮਰਾ ਸੂਤਰਧਾਰੀ ਤੁਮ ਤੇ ਹੋਏ ਸੋ ਆਗਿਆਕਾਰੀ ਤੁਮੇ ਗਦਮੇ ਤੁਮੇ ਦਾਨੀ ਨਾਨਕ ਦਾਸ ਸਦਾ ਕੁਰਬਾਨੀ ਸਲੋਕ ਜੇ ਹਾਰ ਪ੍ਰਭ ਛੋਟਕੈ ਲਾਗੇ ਆਂ ਸਵਾਏ ਨਾਨਕ ਪਾਉਣਾ ਸੀ ਜੀ ਫਿਰ ਨਾਵੇਂ ਪਦ ਜਾਏ ਅਸ਼ਟ ਦੇ ਦਸ ਵਸਤੂਲੇ ਪਾਛੇ ਪਾਵੇ ਏਕ ਬਸਕਾਰ ਮੇਂ ਕੋਟ ਗਵਾਵੇ ਏਕ ਪੀਨਾ ਦੇ ਦਸ ਪੀਰ ਲੇ ਤੋ ਮੁੜਾ ਕੋ ਕਾਂਕਰੇ ਜਿਸ ਟਾਕਰ ਸੁਨਾ ਹਿੰਚਾਰਾ ਤਾਂ ਕੋ ਕੀ ਜੈਸਾ ਨੁਸਕਾਰਾ ਜਾ ਕੇ ਮਨ ਲੱਗਾ ਪ੍ਰਭ ਬੈਠਾ ਸਰਵ ਸੁਖਤਾ ਮਨ ਬੂਠਾ ਜਿਸ ਦਿਨ ਆਪਣਾ ਹੁਕਮ ਨਾਇਆ ਸਰਵ ਥੋਕ ਨਾਨਕ ਤਿਨ ਪਾਇਆ ਅਗਨ ਸਾਹੁ ਆਪਣੀ ਦੇ ਰਾਸ ਹਾਥ ਪੀਤ ਪਰਤੈ ਉਲਾਸ ਆਪਣੀ ਮਾਂ ਕਚ ਬਹੁਰ ਸਹੁਲੇ ਅਗਿਆਨੀ ਮਨ ਰੋਸ ਕਰੇ ਆਪਣੀ ਪ੍ਰਤੀਤ ਆਪ ਹੀ ਖੋਵੇ ਬਹੁਤ ਉਸਕਾ ਵਿਸ਼ਵਾਸ ਨਾ ਹੋਵੇ ਜਿਸ ਕੀ ਬਸਤਿਸ ਆਗੇ ਰੱਖੇ ਰੱਬੀ ਆਂਬਿਆ ਮਾਨੇ ਮਾਤੇ ਉਸਦੇ ਚੋਗਨ ਕਰੇ ਨਿਹਾਲ ਨਾਨਕ ਸਾਹਿਬ ਸਦਾ ਦਿਆਲ ਅਨੁਪਾਤ ਮਾਇਆ ਕੇ ਹੀ ਸਰਪ੍ਰਭੁਤ ਜਾਨ ਅਨੇਤ ਬਿਰਖ ਕੀ ਛਾਇਆ ਸੁਣ ਰੰਗ ਲਾਵੇ ਭੋਗਨ ਸਾਹਿਬ ਮਨ ਪ੍ਰਸਤਾਵੇ ਜੋ ਦੀ ਸਹਿ ਸੋ ਚਲਨ ਹਾਰ ਲਪਟ ਰਿਹਾ ਅੰਤ ਅੰਤਾਰ ਬਟਾ ਉਸ ਤੋਂ ਜੁਲਾ ਵੈ ਨਹੀਂ ਤਾਂ ਕੋ ਹੱਥ ਨਾ ਆਵੇ ਕਹੇ ਮਨ ਹਰ ਕੇ ਨਾਮ ਕੀ ਪ੍ਰੀ ਸੁਖਦਾਈ ਕਾ ਕਿਰਪਾ ਨਾਨਕ ਆਪ ਲਏ ਲਾਈ ਮਿਥਿਆ ਤਾਂ ਤਾਂ ਕੁਟਮ ਸਵਾਇਆ ਮਿਥਿਆ ਹੁਮੈ ਮਮਤਾ ਮਾਇਆ ਮਿਥਿਆ ਰਾਜੋ ਨਰਮਾਲ ਮਿਥਿਆ ਕਾਮ ਕ੍ਰੋਧਗਾਰ ਮਿਥਿਆ ਰਥ ਹਸਤੀ ਅਸ ਬਸਤਰਾ ਮਿਥਿਆ ਰੰਗ ਸੰਗ ਮਾਇਆ ਪੇ ਖਸਤਾ ਮਿਥਿਆ ਰੋਮ ਅਵਮਾਨ ਮਿਥਿਆ ਆਪਸ ਉਪਰਤਮਾਨ ਅਸਤਰ ਭਗਤ ਸਾਧ ਕੇ ਸਰਨ ਨਾਨਕ ਜਪ ਜਪ ਜੀ ਹਰ ਕੇ ਚਰਨ ਮਿਥਿਆ ਸਰਵਨ ਪਰ ਨਿੰਦਾ ਸੁਣ ਹੈ ਮਿਥਿਆ ਹਸਤ ਪਰ ਦਰਪ ਕੋਈ ਰਹੇ ਮਿਥਿਆ ਨੇਤਰ ਪੇਖ ਪਰ ਤ੍ਰਿਆ ਰੁਪਾਤ ਮਿਥਿਆ ਰਸਨਾ ਭੋਜਨ ਅਨੁਸਵਾਦ ਮਿਥਿਆ ਚਨ ਪਰ ਵਿਕਾਰ ਕੁਤਾਵੈ ਮਿਥਿਆ ਮਨ ਪ੍ਰਲੋਲ ਭਾਵੈ ਮਿਥਿਆ ਤਨ ਨਹੀਂ ਪਰ ਪੁਕਾਰਾ ਮਿਥਿਆ ਵਾਸ ਲੇਤ ਵਿਕਾਰਾ ਫਿਰ ਬੁਝੇ ਮਿਥਿਆ ਸਭ ਭਏ ਸਭਲ ਦੇ ਨਾਨਕ ਖਰਾ ਨਾਮ ਲੇ ਮ੍ਰਿਤੀ ਸਾਧ ਕੀ ਆਜਾ ਸਾਧ ਬਿਨਾ ਕਹੋ ਸੁਚਾ ਮਿਰਤਾ ਨਾਮ ਬਿਨਾ ਤਨ ਅੰਧ ਮੁਖ ਆਵਤਾ ਕੈ ਦੁਰਗੰਧ ਬਿਨ ਸਿਮਰਨ ਦਿਨ ਰਹਿਣ ਮਿਰਤਾ ਵਿਹਾਏ ਮੇਘ ਬਿਨਾ ਜੋ ਖੇਤੀ ਜਾਏ ਗੋਬਿੰਦ ਭਜਨ ਬਿਨ ਫਿਰ ਸਭ ਕਾਮ ਜੋ ਪ੍ਰਪੰਨ ਤੇ ਨਿਰਾਰਥ ਦਾਮ ਤਨ ਤਨ ਤੇ ਜਨ ਜੇ ਘਟ ਵਸੋ ਹਰਨਾਮ ਨਾਨਕ ਤਾਂ ਕੈ ਬਲ ਜਾਓ ਰਾਤ ਔਰ ਔਰ ਕਮਾਵਤ ਮਨ ਨਹੀਂ ਪ੍ਰੀਤ ਮੁਖੋਂ ਮਨਲਾਵਤ ਜਾਣ ਹਾਰ ਪ੍ਰਭੂ ਪ੍ਰਵੀਨ ਬਾਹਰ ਪੇਖ ਨਾ ਕਾਹੋ ਪੀਨ ਔਰ ਉਹਦੇ ਸਾਹਿਬ ਨਾ ਕਰੈ ਆਵਤ ਜਾਵਤ ਜਨ ਮੈਂ ਮਰੈ
ਜਿਸਕਾ ਅੰਤਰ ਬਸੈ ਨਿਰਕਾਰ ਜਿਸਕੀ ਸਿੱਖ ਕਰਿਆ ਸੰਸਾਰ ਜੋ ਤੂੰ ਪਾਣੇ ਤੁਰ ਜਾਤਾ ਨਾਨਕ ਉਂਦਨ ਕਰਨ ਪ੍ਰਾਤਾ ਕਰੋ ਬੇਨਤੀ ਪਰ ਬ੍ਰਹਮ ਸਮਝਾਣਾ ਹੈ ਆਪਣਾ ਕੀ ਆਪੇ ਮਾਨ ਹੈ ਆਪੇ ਆਪ ਆਪ ਕਤਨ ਮੇਰਾ ਕਿਸਾ ਦੂਜੇ ਨਾਲ ਕਿਸੇ ਵਿਜਾਤ ਨੇਰਾ ਉਹ ਭਾਵ ਸਿਆਨ ਸੁਖ ਰਹਿ ਸਭ ਕੇ ਜਾਣੇ ਆਤਮ ਕੀ ਰਹਿ ਜਿਸ ਭਾਵੇ ਤਸਲੇ ਲੜਨਾ ਥਾਂ ਤੰਤਰ ਜਾ ਸਮਾਏ ਸੋ ਸੇਵਕ ਦੀ ਕਿਰਪਾ ਕਰੀ ਨਿਮਕ ਨਿਮਕ ਜਪ ਨਾਨਕ ਹਰੀ ਸਲੋਕ ਕਾਮ ਕ੍ਰੋਧ ਅਰਲੋ ਮੋਹ ਬਿਰਸ ਜਾਏ ਹਮੇਵ ਨਾਨਕ ਪ੍ਰਭ ਸਰਨ ਆਗਤੇ ਕਰ ਪ੍ਰਸਾਦ ਗੁਰਦੇਵ ਅਸ਼ਟਦੀ ਜੇ ਪ੍ਰਸਾਦ ਛੱਤੀ ਉਠ ਖਾਏ ਜਿਸ ਸਾਖ ਗੁਰਤ ਮਾਏ ਜੇ ਪ੍ਰਸਾਦ ਸੁਗੰਧਤ ਤਨ ਲਾਵੇ ਇਸ ਕੋ ਸਿਮਰਤ ਪਰਮਗਤ ਪਾਵੇ ਜੇ ਪ੍ਰਸਾਦ ਵਿਦੇ ਸੁੰਦਰ ਜਿਹਦੇ ਧਿਆਇ ਸਦਾ ਅੰਦਰ ਜੇ ਪ੍ਰਸਾਦ ਗ੍ਰਹਿ ਸੰਗ ਸੁਖ ਦਸਣਾ ਔਰ ਪੈਰ ਸਮਰੋਤ ਸਰਸਣਾ ਜੇ ਪ੍ਰਸਾਦ ਰੰਗ ਰਸਭੋਗ ਨਾਨ ਸਦਾ ਧਿਆਈ ਹੈ ਧਿਆਨ ਦੋ ਜੇ ਪ੍ਰਸਾਦ ਆਠ ਨੰਬਰ ਹਟਾਵੇ ਜਿਹਦੇ ਤਿਆਗ ਤੱਕ ਅਵਲ ਆਵੇ ਜੇ ਪ੍ਰਸਾਦ ਸੁਖੇਰ ਸੋਈ ਜਾਏ ਮਨ ਅੱਠ ਅੱਠ ਕਾ ਜਸ ਗਵੀ ਜਾਏ ਜੇ ਪ੍ਰਸਾਦ ਤੁਲ ਸਭ ਕੁ ਮਾਨੈ ਮੁਕਤਾ ਕੋ ਜਸ ਸੁਖਾਨੈ ਜੇ ਪ੍ਰਸਾਦ ਤੇ ਰਹਿਤਾ ਧਰਮ ਮਨ ਸਦਾ ਧਿਆਏ ਕੇਵਲ ਪਾਰ ਬ੍ਰਹਮ ਰਬ ਜੀ ਦਰਗੇ ਮਾਨ ਪਾਵੇ ਨਾਨ ਪਰ ਸੇਤੀ ਕਰ ਜਾਵੇ ਜੇ ਪ੍ਰਸਾਦ ਆਰੂ ਪੰਚਨ ਦੇਹੀ ਲਿਵ ਲਾਓ ਦਸਰਾਮ ਸਹੀ ਜੇ ਪ੍ਰਸਾਦ ਤੇਰਾ ਉਲਾ ਰਹਿਤ ਮਨ ਸੁਪਾਵੇ ਹਰ ਹਰ ਜਸ ਕਹਿਤ ਜੇ ਪ੍ਰਸਾਦ ਤੇਰੇ ਸਵਖਤ ਧਾਕੇ ਮਨ ਸਰਨੀ ਪਰ ਫਾਕੁਰ ਪ੍ਰਭਤਾ ਕਹਿ ਜੇ ਪ੍ਰਸਾਦ ਤੂੰ ਨਾ ਪਹੁੰਚਾ ਮਨ ਸਾਧ ਸਾਧ ਸਿਮਰ ਪ੍ਰਭੂ ਤੇ ਜੇ ਪ੍ਰਸਾਦ ਪੈਦਲ ਉੱਡੇ ਨਾਨਕ ਕਾ ਕੀ ਪਤ ਕਹੇ ਜੇ ਪ੍ਰਸਾਦ ਆਪੋ ਕੀ ਪਹਿਰੀ ਜਾਏ ਮਨ ਤੇ ਸਿਮਰਤ ਕੋ ਵਾਸ ਕੀ ਜਾਏ ਜੇ ਪ੍ਰਸਾਦ ਅਸੂ ਹਸ ਅਸਵਾਰੀ ਮਨ ਤਿਸ ਪ੍ਰਭੂ ਪ੍ਰਭੂ ਨਾ ਵਿਸਾਰੀ ਜੇ ਪ੍ਰਸਾਦ ਬਾਗ ਮਿਤਨਾ ਰਾਗ ਕੋਈ ਆਪਣੇ ਮਨਾ ਜਿਨ ਤੇਰੀ ਮਨ ਵਰਤਮਾਨ ਆਈ ਉੱਠ ਬੈਠ ਸਤ ਦੇ ਧਿਆਈ ਜੇ ਧਿਆਏ ਜੋ ਇੱਕ ਅਲਖ ਹੈ ਇਹਾਂ ਉਹਾਂ ਨਾਨਕ ਤੇਰੀ ਰੱਖ ਹੈ ਜੇ ਪ੍ਰਸਾਦ ਕਰੇ ਪੁੰਨ ਬਹੁਦਾਨ ਮਨ ਆਠ ਪਹਿਲ ਕਰ ਤਿਸਕਾ ਧਿਆਨ ਜੇ ਪ੍ਰਸਾਦ ਤੂੰ ਆਚਾਰ ਵਿਹਾਰੀ ਜਿਸ ਪ੍ਰਭ ਕੋ ਸਾਸ ਸਾਸ ਚਿਤਾਰੀ ਜੇ ਪ੍ਰਸਾਦ ਤੇਰਾ ਸਿਮਰ ਰੂਪ ਸੋ ਪ੍ਰਭ ਸਿਮਰੋ ਸਦਾ ਅਨੂਪ ਜੇ ਪ੍ਰਸਾਦ ਤੇਰੀ ਨੀਕੀ ਜਾਤ ਸੋ ਪ੍ਰਭ ਸਿਮਰ ਸਦਾ ਦਿਨ ਰਾਤ ਜੇ ਪ੍ਰਸਾਦ ਤੇਰੀ ਪਤ ਰਹੇ ਗੁਰ ਪ੍ਰਸਾਦ ਨਾਮ ਦਸਕਾ ਹੈ ਜੇ ਪ੍ਰਸਾਦ ਸੁਣੇ ਕਰਨ ਨਾਦ ਜੇ ਪ੍ਰਸਾਦ ਪੇਖੇ ਬਿਸਮਾਤ ਜੇ ਪ੍ਰਸਾਦ ਬੋਲੇ ਅੰਮ੍ਰਿਤ ਰਸਨਾ ਜੇ ਪ੍ਰਸਾਦ ਸੁਖ ਸਾਜੇ ਬਸਣਾ ਜੇ ਪ੍ਰਸਾਦ ਹਸਤ ਕਰਤ ਲਹੇ ਜੇ ਪ੍ਰਸਾਦ ਸੰਪੂਰਨ ਫਲੈ ਜੇ ਪ੍ਰਸਾਦ ਪਰਮ ਗਪਾਵੈ ਜੇ ਪ੍ਰਸਾਦ ਸੁਖ ਸਾਜ ਸਮਾਵੈ ਐਸਾ ਪ੍ਰਤਿਆਗ ਅਵਰ ਕਤ ਲਾਗੋ ਗੁਰ ਪ੍ਰਸਾਦ ਨਾਮ ਮਨ ਜਾਗੋ ਜੇ ਪ੍ਰਸਾਦ ਤੂੰ ਪ੍ਰਗਟ ਸੰਸਾਰ ਇਸ ਪ੍ਰਭ ਕੋ ਮੂਲ ਨਾਮ ਨੂੰ ਵਿਸਾਰ ਜੇ ਪ੍ਰਸਾਦ ਤੇਰਾ ਪ੍ਰਤਾਪ ਰੇ ਮਨ ਮੂਲ ਤੂੰ ਤਾਗੋ ਜਾਪ ਜੇ ਪ੍ਰਸਾਦ ਤੇਰੇ ਕਾਜ ਹੋਏ ਕਿਸੇ ਜਨਮ ਸਦਾ ਹਜੂਰੇ ਜੇ ਪ੍ਰਸਾਦ ਤੂੰ ਪਾਵੇ ਸਾਜ ਰੇ ਮਨ ਮੇਰੇ ਤੂੰ ਤਾਸੂਰਾਜ ਜੇ ਪ੍ਰਸਾਦ ਸਭ ਕੀ ਗਤ ਹੋਏ ਨਾਨਕ ਜਪ ਜਪੈ ਜਸੋਏ ਆਪ ਜਪਾਏ ਜਪੈ ਸੋਨਾਓ ਆਪ ਗਵਾਏ ਸਵਰ ਗੁਣ ਗਾਓ ਪ੍ਰਭ ਕਿਰਪਾਤੇ ਹੋਏ ਪ੍ਰਕਾਸ਼ ਪ੍ਰਭੂ ਦੇ ਆਤੇ ਕਲ ਵਿਗਾਸ ਪ੍ਰਭ ਸੁਖ ਪ੍ਰਸੰਨ ਬਸੈਮਨ ਸੋਏ ਪ੍ਰਭ ਦੇ ਆਤੇ ਮਤ ਉਤਮ ਹੋਏ ਸਰਬਦਾਨ ਪ੍ਰਭ ਤੇਰੀ ਮਾਇਆ ਆਪੋ ਕਿਛੁ ਨਾ ਕਿਛੁ ਲਿਆ ਜਿਤ ਜਿਤ ਲਾਵੋ ਤਿਤ ਲਗੈ ਹਰਨਾਥ ਨਾਨਕ ਕਿਨ ਕੈ ਕਛੁ ਨਹਾ ਸਲੋ ਅੰਗਾਤ ਪਾਰਮ ਸੋਏ ਦੋ ਜੋ ਪੈਸ ਮੁਕਤਾ ਹੋਏ ਸੋ ਮੀਤਾ ਨਾਨਕ ਬ੍ਰਹਮਤਾ ਸਾਧ ਜਨਾ ਕੀ ਚਰਚ ਕਥਾ ਅਸ਼ਟਪਦੀ ਸਾਧ ਕਾ ਸੰਗ ਪੂਜਲ ਹੋ ਸਾਧ ਸੰਗ ਮਿਲ ਸਮੀਖ ਹੋਤ ਸਾਧ ਕਾ ਸੰਗ ਮਿਟੈ ਅਮਾਨ ਸਾਧ ਕਾ ਸੰਗ ਪ੍ਰਗਟੈ ਸੋ ਗਿਆਨ ਸਾਧ ਕਾ ਸੰਗ ਪੂਜਾ ਬ੍ਰਹਮੇਰਾ ਸਾਧ ਸੰਗ ਸਭੋਤਨ ਵੀਰਾ ਸਾਧ ਕਾ ਸੰਗ ਪਾਏ ਨਾਮ ਰਤਨ ਸਾਧ ਕਾ ਸੰਗ ਏਕ ਉਪਜਤਨ ਸਾਧ ਕੀ ਮਹਿਮਾ ਵਰਨਾ ਕੁੰਟਣਾ ਨੀ ਨਾਨਕ ਸਾਧ ਕੀ ਸੁਭਾ ਬ੍ਰਹਮਾ ਸਮਾਨੀ ਸਾਧ ਕਾ ਸੰਗ ਅਗੋਤਰ ਵਿਆਏ ਸਾਧ ਕਾ ਸੰਗ ਸਦਾ ਪ੍ਰਫੁਲਾਏ ਸਾਧ ਕਾ ਸੰਗ ਆਵੇ ਵਸ ਪੰਚਾ ਸਾਧ ਸੰਗ ਅਮਰਤ ਰਸ ਪੰਚਾ ਸਾਧ ਸੰਗ ਹੋਏ ਸਭ ਕੀ ਸਾਧ ਕਾ ਸੰਗ ਮਹੁਰ ਬੈਨ ਸਾਧ ਕਾ ਸੰਗ ਨਾ ਕਥੂਤ ਆਵੇ ਸਾਧ ਸੰਗ ਅਸਰ ਮਨ ਪਾਵੇ ਸਾਧ ਕਾ ਸੰਗ ਮਾਇਆ ਤੇ ਪਿਨ ਸਾਧ ਸੰਗ ਨਾਨਕ ਪ੍ਰਭ ਸੁਪਸਨ ਸਾਧ ਸੰਗ ਦੁਸ਼ਮ ਸਮੇਤ ਸਾਧੂ ਕੈਸ ਮਹਾਪੁਰੀਤ ਸਾਧ ਸੰਗ ਸਿਉਣੀ ਬੈਰ ਸਾਧ ਕਾ ਸੰਗ ਨਾ ਬੀਗਾ ਪੈਰ ਸਾਧ ਕਾ ਸੰਗ ਨਾਹੀਂ ਕੋਮੰਦਾ ਸਾਧ ਸੰਗ ਜਾਣੇ ਪਰਮਾਨੰਦਾ ਸਾਧ ਕਾ ਸੰਗ ਨਾਹੀਂ ਹੋਤਾ ਸਾਧ ਕਾ ਸੰਗ ਤਜਾ ਸਭਿਆ ਆਪੇ ਜਾਣੇ ਸਾਧ ਬੜਾਏ ਨਾਨਕ ਸਾਧ ਪ੍ਰਭੂ ਬਣਾਏ ਸਾਧ ਕਾ ਸੰਗ ਨੂੰ ਕਹੂਤਾ ਹੋਵੇ ਸਾਧ ਕਾ ਸੰਗ ਸਾਸ ਪਾਵੇ ਸਾਧ ਸੰਗ ਬਸ ਪੋਤਰ ਲਾਏ ਸਾਧੂ ਕੈ ਸੰਗ ਅਦਰ ਸਾਹਿਬ ਸਾਧ ਕਾ ਸੰਗ ਪ੍ਰਸਾਧਾਨ ਉਚਾਏ ਸਾਧੂ ਕਾ ਸੰਗ ਮਹਿਲ ਪਹੁੰਚਾਏ ਸਾਧ ਕਾ ਸੰਗ ਗ੍ਰਹਿ ਸਤਰਮ ਸਾਧ ਕਾ ਸੰਗ ਕੇਵਲ ਪਾਰ ਬ੍ਰਹਮ ਸਾਧ ਕਾ ਸੰਗ ਪੈ ਨਾਮ ਧਾਨ ਨਾਨਕ ਸਾਧੂ ਕਾ ਕੁਰਬਾਨ ਸਾਧ ਕਾ ਸੰਗ ਸਭ ਕੁਲ ਉਧਾਰ ਹੈ ਸਾਧ ਸੰਗ ਸਾਧਨ ਮੀਤ ਕੁਟਮ ਨਿਸਤਾਰ ਹੈ ਸਾਧੂ ਕਾ ਸੰਗ ਸੋਤ ਅਨ ਪਾਵੇ ਜਿਸ ਤੰਤੇ ਸਭ ਕੋ ਵਸਾਵੇ ਸਾਧ ਸੰਗ ਧਰਮਰਾਜ ਕਰੇ ਸੇਵਾ ਸਾਧ ਕਾ ਸੰਗ ਸੋਭਾ ਸੁਰਦੇਵਾ ਸਾਧੂ ਕਾ ਸੰਗ ਪਾਪ ਲਾਇਨ ਸਾਧ ਸੰਗ ਅਮਰ ਗੁੰਗਾਇਨ ਸਾਧ ਕਾ ਸੰਗ ਸਰਥਾਨ ਗਮ ਨਾਨਕ ਸਾਧ ਕਾ ਸੰਗ ਸਵਰਦਨ ਸਾਧ ਕਾ ਸੰਗ ਨਹੀਂ ਕਿਛਕਾਲ ਦਸਮ ਪਿੰਡ ਤੋਤ ਨਿਹਾਲ ਸਾਧ ਕਾ ਸੰਗ ਕੁਲ ਉਧਾਰ ਹੈ ਸਾਧ ਕਾ ਸੰਗ ਨਤ ਪ੍ਰਹਾਰ ਹੈ ਸਾਧ ਕਾ ਸੰਗ ਇਆਂ ਉਆਂ ਸੁਹੇਲਾ ਸਾਧ ਸੰਗ ਵਿਚਰ ਸਰ ਮੇਲਾ ਜੋ ਇੱਛਾ ਸੋਈ ਫਿਰ ਪਾਵੇ ਸਾਧ ਕਾ ਸੰਗ ਨਮ੍ਰਿਥਾ ਜਾਵੇ ਪਾਰ ਬ੍ਰਹਮ ਸਾਧ ਰਤ ਬਸੈ ਨਾਨ ਉਰੈ ਸਾਧ ਸੁਮਰ ਸਹਿ ਸਾਧ ਕਾ ਸੰਗ ਸੁਮਰ ਨਾਓ ਸਾਧ ਸੰਗ ਹਰਕੇ ਗੁੰਗਾਓ ਸਾਧ ਕਾ ਸੰਗ ਨਾ ਮੰਤੇ ਵਿਸਰੈ ਸਾਧ ਸੰਗ ਸਫਲ ਵਿਸਰੈ ਸਾਧ ਕਾ ਸੰਗ ਲਗਾ ਪਰਮੀਠਾ ਸਾਧੂ ਕਾ ਸੰਗ ਕਲ ਡੀਠਾ ਸਾਧ ਸੰਗ ਪੇ ਆਗਿਆ ਕਾਰੇ ਸਾਧ ਸੰਗ ਪਈ ਹਮਾਰੀ ਸਾਧ ਕਾ ਸੰਗ ਮਿਟੇ ਸਭ ਰੋਪ ਨਾਨ ਸਾਧ ਪੇੜੇ ਸੰਜੋ ਸਾਧ ਕੀ ਮਹਿਮਾ ਵੇਦਨਾ ਜਾਣੇ ਜਿਤਾ ਸੁਣੇ ਤੇ ਤਾ ਬਖਿਆਨੇ ਸਾਧ ਕੀ ਉਪਮਾ ਤੇ ਗੁਣ ਤੇ ਦੂਰ ਸਾਧ ਕੀ ਉਪਮਾ ਰਹੀ ਭਰਪੂਰ ਸਾਧ ਕੀ ਸੋਭਾ ਕਾ ਨਾਹੀ ਅੰਤ ਸਾਧ ਕੀ ਸੋਭਾ ਸਦਾ ਬਿਆਨ ਸਾਧ ਕੀ ਸੋਭਾ ਉੱਚੀ ਉੱਚੀ ਸਾਧ ਕੀ ਸੋਭਾ ਮੂਰਤ ਮੂਚੀ ਸਾਧ ਕੀ ਸੋਭਾ ਸਾਧ ਨਿਆਈ ਨਾਨਕ ਸਾਹਿਬ ਪ੍ਰਭ ਨਾ ਪਾਏ ਸਲੋਕ ਮਨ ਸਾਚਾ ਮੁਖ ਸਾਚਾ ਸੋਏ ਪਵਨ ਨਾ ਪੇਖਾ ਇੱਕ ਸਿਕਿੰਦ ਕੋਏ ਨਾਨਕ ਲੱਛਣ ਬ੍ਰਹਮ ਗਿਆਨੀ ਹੋਏ ਅਸ਼ਪਤੀ ਬ੍ਰਹਮ ਗਿਆਨੀ ਸਦਾ ਨਿਲੇਪ ਜੈਸੇ ਜਲ ਮੈਂ ਕਮਲ ਅਲੇਪ ਬ੍ਰਹਮ ਗਿਆਨੀ ਸਦਾ ਨਿਰਦੋ ਜੈਸੇ ਸੁਰ ਸਭ ਕੋ ਸੋ ਬ੍ਰਹਮ ਗਿਆਨੀ ਕਾ ਦੁਸ਼ਮਾਨ ਜੈਸੇ ਰਾਜ ਰੰਗ ਕੋ ਲਾ ਗਿਆ ਤੁਲਪਵਾਨ ਬ੍ਰਹਮ ਗਿਆਨੀ ਕਾ ਤੇਜ ਏਕ ਜੋ ਵਸੂਦਾ ਕੋ ਖੋਦਾ ਕੋ ਚੰਦਰਲੇ ਬ੍ਰਹਮ ਗਿਆਨੀ ਕਾ ਹੈ ਗੁਨਾਓ ਨਾਨਕ ਜੋ ਪਾਵਕ ਸਹਿ ਸੁਭਾਓ ਬ੍ਰਹਮ ਗਿਆਨੀ ਨਿਰਮਲ ਤੇ ਨਿਰਮਲਾ ਜੈਸੇ ਮਹਿਲ ਨਾ ਲਾਗੇ ਜਲਾ ਬ੍ਰਹਮ ਗਿਆਨੀ ਕਾ ਮਨ ਹੋਏ ਪ੍ਰਕਾਸ ਜੈਸੇ ਤਰ ਉਪਰ ਆਕਾਸ਼ ਬ੍ਰਹਮ ਗਿਆਨੀ ਕਾ ਮਿੱਤਰ ਸਤ ਸਮਾਨ ਬ੍ਰਹਮ ਗਿਆਨੀ ਕਾ ਨਹੀਂ ਅਭਿਮਾਨ ਬ੍ਰਹਮ ਗਿਆਨੀ ਉਰਤ ਉੱਚਾ ਹੁਣ ਆਪਣੇ ਹੈ ਸਭ ਤੇ ਨੀਚਾ ਬ੍ਰਹਮ ਗਿਆਨੀ ਸੇ ਦਿਨ ਪਏ ਨਾਨਕ ਜੀ ਪ੍ਰਭਾਵ ਕਰੇ ਬ੍ਰਹਮ ਗਿਆਨੀ ਸਗਲ ਕੀ ਨਾ ਆਤਮ ਰਸ ਬ੍ਰਹਮ ਗਿਆਨੀ ਚੀਨਾ ਬ੍ਰਹਮ ਗਿਆਨੀ ਕੇ ਸਭ ਉਪਰ ਮਾਇਆ ਬ੍ਰਹਮ ਗਿਆਨੀ ਦੇਖ ਬੁਰਾ ਨਾ ਪਿਆ ਬ੍ਰਹਮ ਗਿਆਨੀ ਸਦਾ ਸੁੰਦਰ ਸੀ ਬ੍ਰਹਮ ਗਿਆਨੀ ਕੀ ਦਿਸ਼ਟ ਮਤ ਬਸੀ ਬ੍ਰਹਮ ਗਿਆਨੀ ਬੰਧਨ ਤਿਮਤਾ ਬ੍ਰਹਮ ਗਿਆਨੀ ਕੀ ਨਿਰਮਲ ਯੁਕਤਾ ਬ੍ਰਹਮ ਗਿਆਨੀ ਕਾ ਭੋਜਨ ਗਿਆ
ब्रह्म ज्ञानी अहम बुद्ध त्याग ब्रह्म ज्ञानी कमन परमानंद ब्रह्म ज्ञानी का सदा आनंद ब्रह्म ज्ञानी सुख सह निवास नानक ब्रह्म ज्ञानी का नहीं विनाश ब्रह्म ज्ञानी ब्रह्म का बेता ब्रह्म ज्ञानी एक संहिता ब्रह्म ज्ञानी का अत्यंत ब्रह्म ज्ञानी पाले ब्रह्म ब्रह्म ज्ञानी जिस करा प्रभाव ब्रह्म ज्ञानी का वट प्रताप ब्रह्म ज्ञानी का दस वट भागी पाया ब्रह्म ज्ञानी को प्रबलताई है ब्रह्म ज्ञानी को खोजे महेश्वर नानक ब्रह्म ज्ञानी या परमेश्वर ब्रह्म ज्ञानी की कीमत नाई ब्रह्म ज्ञानी का सिग्रम आए ब्रह्म ज्ञानी का कौन जाना पेद ब्रह्म ज्ञानी को सदा आदेश ब्रह्म ज्ञानी का कथिया न गाय अध्याकर ब्रह्म ज्ञानी सर्व का ठाकुर ब्रह्म ज्ञानी कीमित कौन बखाना है ब्रह्म ज्ञानी की गत ब्रह्म ज्ञानी जाना है ब्रह्म ज्ञानी का अंत ना पार नानक ब्रह्म ज्ञानी को सदा नमस्कार ब्रह्म ज्ञानी सब सिष्ट का करता ब्रह्म ज्ञानी सब जीव है नहीं मरता ब्रह्म ज्ञानी मुक्त युक्त जी का दाता ब्रह्म ज्ञानी पूर्ण उपविधाता ब्रह्म ज्ञानी अनाथ का नाथ ब्रह्म ज्ञानी का सब उपहार ब्रह्म ज्ञानी का सकल आकार ब्रह्म ज्ञानी आप निरंकार ब्रह्म ज्ञानी की शोभा ब्रह्म ज्ञानी बनी नानक ब्रह्म ज्ञानी सर्व का तनी सरो उद्धार है जो अंतरनाव सर्व में पेख है भगवान निमक निमक ठाकुर नमस्कार है नानक को अपर सकल निस्तार है अष्टपदी मिथ्या नहीं रसना परस मन में प्रीति निरंजन दर्श प्रतिया रूप ना पेखा लेत्र साथ की टहल साथ संगीत कर्ण ना सुना कहू की निंदा सब ते जाने आप सुख मंदा गुरु प्रसाद दिखा प्रहर है मन की बासना मन के डर है इंद्रिय जेत पंच गोखिर है नन कोट मदे को ऐसा अपर बैसनो सो जिस ऊपर सो प्रसन्न विष्णु की माया ते हुए पिन कर्म करतो वह ने कर्म इस बैसनो का निर्मल कर्म कहूं फल की इच्छा ही बाछ है केवल भगत कीर्तन संग आता है मन का अंतर समन गोपाल सब ऊपर होवत कृपाल आप दृढ़ अवरा नाम जपावे नान को बैसनो परम गत पावे भगवती भगवंत भगत का रंग सकल त्याग है दुष्का संग मन ते बिन सह सकला परम कर पूजा सकल पाल ब्रह्म सा संग पापा मक होवे इस भगवती की मत उत्तम होवे भगवंत की ठहल करे नित नीत मंतन अर्पय कृष्ण प्रीत हर के तन हृदय बसावे नानक ऐसा भगवती भगवंत को पावे सो पंडित दो मन प्रबोध है राम नाम आत्मा सोधा है राम नाम सार रस पीवे उस पंडित का उपदेश जगजीव है हर की कथा हृदय बसावे सो पंडित फिर दो न आवे वे तुरान संत पूजा मूल सुखमा जाने असूर तो बना को दे उपदेश नानक उस पंडित को सदा आदेश बीज मंत्र सबको ज्ञान तो बना मैं जवा को नाम जो जो जपैत इसकी गत हुए सा संग पावे कोई कर कृपा अंतर उद्धार है पथ प्रेत मुक्त पात्र उतार है सर्व रोग का उपद्रव कल्याण रूप कहू जो कितना पाइय त्रम नान कुछ मिला है जिस लिखा तुरकर्म जिसका मन पार ब्रह्म का निवास जिसका नाम सतराम दास आत्मराम सतम नदी आया दास संत पाए दिन पाया सदा निकट हर जान सो दास तर्क प्रवान अपने दास को आप कृपा कराए किस दास को सोजी कराए सकल संग आत्म उदास ऐसे जो कि नानक रामदास आपकी आज्ञा आप हिता हुए जीवन मुख सुख कहा तैसा हर तैसा उस सुख सदा अनंत नहीं भी हो तैसा सुरंग तैसी स्माटी तैसा अमृत तैसी भी खाटी तैसा मान तैसा अवमान तैसा रंग तैसा राजान जो व्रताए सहज नानक को किया जीवन मुख पार ब्रह्म के सकल ठाओ जित जित कर राख है तैसा तिल नाम अपे कन क्रम जोग प्रभ पावे सोई कुन होग बस आप अंत रंग लखन जाए पार ब्रह्म के रंग जैसी मत दे तैसा प्रकाश पार ब्रह्म करता अविनाश सदा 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 दयाल सिंह सिंह नानक पे निहार श्लोक उस्तुत करे अनेक दान अतना पारावार नानक जना प्रवृत्ति बहुत अनेक प्रकार अष्टपति कई कोट भय पुजारी कई कोट आचार व्यवहारी कई कोट तीर्थवासी कई कोट बन प्रमेय उदासी कई कोट वेद के श्रोते कई कोट मिश्र होते कई कोट आगम त्याम तारे कई कोट प्रकार विचारे कई कोट नमतन नाम त्यावे नानक प्रत्येक अतना पावे कई कोट भय अवमानी कई कोट अंत ज्ञानी कई कोट कृपण कठोर कई कोट अपेक आत्मनिकोर कई कोट पदर को ही रहे कई कोट प्रदुख न करे कई कोट माया समाये कई कोट प्रदेश प्रमाये जित तितला वो तित लगना नानक करते की जाने करता रचना कई कोट सिद्ध योगी कई कोट राज रस होगी कई कोट पंक्ति सर उपाय कई कोट पात्र बिरख निप जाए कई कोट पणपणे व्यसंत्र कई कोट देश भूमंडल कई कोट सस्य सूर नक्षत्र कई कोट देव धान इंद्र सर छत्र सकल समरी अपने सुधार है नानक जिस जिस पावे तिस तिस निस्तार है कई कोट राजस तामस सातक कई कोट वेद प्राण समत असासद कई कोट कीरत समुद कई कोट नाना प्रकार जन कई कोट किए जीव कई कोट गिरी मेष वन थीवे कई कोट जाकिन प्रसाद कई कोट भूत पेत शुक्र मृगाज सब ते नेरा सब ते दूर नानक आप अत्र है परपूर कई कोट पताल के वासी कई कोट नर सुन वासे कई कोट जन में जीवे मरे कई कोट बुजो नि फिरे कई कोट बैठ थी पाहे कई कोट काले तक पाहे कई कोट कीतन अंत कई कोट माया में चिंतु जह जह पाणा तें ते राखे नानक सब प्रभ कहते कई कोट टेबे रागी राम नाम संग तेने देव लागी कई कोट प्रभ को खोजन थे आत्म में पार ब्रह्म थे कई कोट दर्शन प्रभास तिन को मिलो तब विनाश कई कोट मांगे सत्संग पार ब्रह्म लागा रंग जिनको हुए अब प्रसन्न नानक तेज सदा तन तन कई कोट खानी अरखंड कई कोट आकाश ब्रह्मांड कई कोट हुए अवतार कई जो कीनो विस्तार कई बार पसरे पासार सदा सदा एक एक अंकार कई कोट कीनी भोपान प्रति हुए प्रमाय समाज ताका अंत ना जाने कोई अपे आप नानक प्रभ सोए कई कोट पार ब्रह्म के दास तिन होवत आत्म प्रकाश कई कोट तत्के बेते सदा निहारे कोले तेरे कई कोट नाम रस पीवे अमर पैसा सद ही जीवे कई कोट नाम गावे आत्मरस सहज समावे अपने जन को सास सास मारे नान कोए परमेश्वर के प्यारे श्लोक करम कारण प्रभु एक है दूसरा ना ही कोए नानक तिस बलिहार न जथल मैय सोई अष्टपति करम करावन करना जो दोष पावे सोई हो किमा था उथा पनहारा अंत नहीं किस पारा वारा हुक्मे तार अदर रहावे हुक्मे उपजा हुक्म समावे हुक्मे ऊंच नीच व्यवहार हुक्मे अनकरण प्रकार कर कर देखे अपनी बड़ी आई नानक सब में रह समाई प्रभ पावे मानु गत पावे प्रभ पावे ता पत्र त्रावे प्रभ पावे बिन शास्त्री राखे प्रभ पावे ता हरुण पाखे प्रभ पावे ता पद उधार आप करे अपन विचार है दुआ श्रिया का आप स्वामी खेला भिक्षा अंतर जामी जो पावे सो कर करावे नानक दृष्टि अवर ना आवे ओ मानक ते क्या होयावे जो उस पावे सोई करावे इसके हाथ होए ता सब चले जो उस पावे सोई करे अनजानत दिखिया मेहर चाहे जे जानत अपन आप बचाए
ਪਰਮੇ ਪੂਲਾ ਦਾ ਦਿਸਾਵੇ ਨਿਮਕ ਮਾਹੀ ਚਾਰ ਕੁੰਡ ਫਿਰਿਆਵੇ ਫਿਰ ਕਿਰਪਾ ਜਿਸ ਆਪਣੀ ਭਗਦੇ ਨਾਨਕ ਤੇ ਜੰਨਾ ਮਿਲੇ ਖਿਨਵੈ ਨਿਤ ਕਿਟੂ ਰਾਜ ਪਰ ਬ੍ਰਹਮ ਦੀ ਨਿਵਾਜ ਡਾਕਾ ਦਿਸ਼ਟ ਚੁਣ ਆਵੇ ਜਿਸ ਸਤਕਾਰ ਬਹਿ ਦਿਸ ਪ੍ਰਗਟਾਵੇ ਡਾਕੋ ਆਪਣੀ ਕਰਾ ਬਖਸ਼ੀਸ਼ ਤਾਂ ਕਾ ਲੇਖਾ ਨਾ ਗਨ ਜਗਦੀਸ਼ ਜੋ ਪਿੰਡ ਸਭ ਇਸਕੀ ਆਸ ਹਟ ਪੂਰਨ ਬ੍ਰਹਮ ਪ੍ਰਕਾਸ਼ ਆਪਣੀ ਬਣਤ ਆਪ ਬਣਾਓ ਨਾਨਕ ਜੀਵੈ ਦੇਖ ਬੜਾਈ ਇਸ ਕਾਬਲ ਨਾ ਹੀ ਇਸਹਾ ਕਰਮ ਕਰਾਮ ਸਰਪੂਨਾਥ ਆਗਾ ਕਰੀ ਵਪਰਾ ਜੀਓ ਜੋ ਸਿਖਾਵੈ ਸੋਇ ਫੁੰਥੀਓ ਕਬੂ ਓਤ ਨੀਚ ਮੈਂ ਬਸੈ ਕਬੂ ਸੋ ਘਰ ਕਰੰਗ ਹਸੈ ਕਬੂ ਨਿਤ ਵਿਵਹਾਰ ਕਬੂ ਉਪ ਆਕਾਸ਼ ਪਿਆਲ ਕਬੂ ਬਿਤਾ ਬ੍ਰਹਮ ਵਿਚਾਰ ਨਾਨਕ ਆਪ ਮਿਲਾਉਣ ਹਾਰ ਕਬੂ ਨਿਰਤ ਕਰੈ ਬੋਪਾਤ ਕਬੂ ਸੋਇ ਰਹਿ ਦਿਨ ਰਾਤ ਕਬੂ ਮਹਾਂਕ੍ਰੋਧ ਵਿਚਾਰ ਕਬੂ ਸਰ ਕੋਈ ਹੋ ਤਰਵਾਲ ਕਬੂ ਹੋਏ ਭੈ ਬੜ ਰਾਜਾ ਕਬੂ ਪਿਖਾਰੀ ਨੀਚ ਕਾ ਸਾਜਾ ਕਬੂ ਆਪ ਕਿਰਤ ਮੈਂ ਆਵੈ ਕਬੂ ਪਲਾ ਪਲਾ ਕਹਾਵੈ ਜੋ ਪ੍ਰਭ ਰਾ ਪਿਆਤੀ ਵੀਰ ਹੈ ਗੁਰ ਪ੍ਰਸਾਦ ਨਾਮ ਸਤਿ ਹੈ ਕਬੂ ਹੋਏ ਪੰਡਿਤ ਕ੍ਰੇਮ ਖਾਨ ਕਬੂ ਮੂਨ ਧਾਰੀ ਲਾਵੈ ਧਿਆਨ ਕਬੂ ਤੱਟੀ ਇਸ਼ਨਾਨ ਕਬੂ ਸਿੱਧ ਸਾਧ ਮੁਖ ਗਿਆਨ ਕਬੂ ਪੀੜ ਹਸਤ ਹੋਈ ਜੀ ਆ ਅੰਤ ਜੋ ਪ੍ਰਮੈ ਪ੍ਰਮੀਲਾ ਨਾਨਾ ਰੂਪ ਜੋ ਸਮਾਗੀ ਦਿਖਾਵੈ ਜੋ ਪ੍ਰਭਾਵੈ ਤਿਵੈ ਨਚਾਵੈ ਜੋ ਸੁਭਾਵੈ ਸੋਈ ਹੋਏ ਨਾਨਕ ਦੂਜਾ ਔਰ ਨਾ ਕੋਏ ਕਹੂੰ ਸਾਧ ਸੰਤ ਹੋ ਪਾਵੈ ਉਸ ਸਥਾਨ ਤੇ ਭੁਰਨ ਆਵੈ ਹੋਏ ਗਿਆਨ ਪ੍ਰਕਾਸ਼ ਉਸ ਸਥਾਨ ਕਾ ਨੀ ਵਿਨਾਸ ਮਨ ਤਨ ਨਾਮ ਤੇ ਇਕਰੰਗ ਸਭ ਸੇ ਪਾਰ ਬ੍ਰਹਮ ਸੰਗ ਜੂ ਜਲ ਮੈਂ ਜਲਾਇ ਖਟਾਨਾ ਕਿਉਂ ਜੋਤੀ ਸੰਗ ਉਸ ਮਾਨਾ ਮਿਟ ਗਏ ਗਾ ਉਹਨ ਪਾਏ ਵਿਸਰਾ ਨਾਨ ਟੱਪੈ ਸਤਿਗੁਰਾਂ ਸਲੋਕ ਸੁਖੀ ਵਿਸਰਾ ਮਸਕੀਨੀਆ ਆਪ ਨਿਵਾਰ ਤਲੇ ਬੜੇ ਬੜੇ ਅਹੰਕਾਰੀਆਂ ਨਾਨਕ ਗਰਬਲੀ ਅਸ਼ਪਦੀ ਇਸਕੇ ਅੰਦਰ ਰਾਜ ਕਮਾਨ ਸੋ ਨਰਪਾਤੀ ਹੋ ਵਸਵਾਨ ਜੋ ਡਾਨਾ ਮੈਂ ਜੋਗਨਵੰਤ ਸੋ ਵਿਸ਼ਟਾ ਕਾ ਜੰਤ ਆਪ ਸੋ ਕਰਮੰਤ ਕਹਾਵੈ ਜਨਮ ਰਹਿ ਜੋ ਕਮਾਵੈ ਤਾਂ ਓਮਕਾਰ ਜੋ ਕਰੈ ਗੁਮਾਓ ਸੋ ਮੁਖੰਦਾ ਅਗਿਆਨ ਫਿਰ ਕਿਰਪਾ ਜਿਸ ਕਹਿਰ ਦਾਗਰੀ ਵਿਸਾਵੈ ਨਾਨ ਕਿਹਾ ਮੁਕਤ ਆ ਗਿਆ ਸੁਪਾਵੈ ਰਮਤਾ ਹੋਏ ਕਰ ਗਰਬਾਵੈ ਤਿਣ ਸਮਾਨ ਅਸਰੰਗ ਨਾ ਜਾਵੈ ਹੋ ਲਿਸਕ ਮਾਨ ਉੱਪਰ ਕਰਿਆਸ ਪਾਪੀ ਤਰਤਾ ਕਹੋ ਬਿਨਾਸ ਸਭ ਤੇ ਆਪ ਜਾਣਾ ਬਿਵੰਤ ਕਿਨ ਮੈਂ ਹੋਈ ਜਾਏ ਪਸਵੰਤ ਕਿਸੇ ਨਾ ਬਦਾ ਆਪ ਅਹੰਕਾਰੇ ਤਮ ਰਾਏ ਤਸ ਕਰੇ ਖੁਆਰੇ ਗੁਰ ਪ੍ਰਸਾਦ ਜਾ ਕਾ ਮਿਟੇ ਮਾਰ ਸੋ ਜਨ ਨਾਨਕ ਦੇ ਪ੍ਰਮਾਨ ਕੋਟ ਟਰਮ ਕਰੈ ਹੋ ਤਾਰੇ ਸਰਮ ਪਾਵੈ ਸਗਲੇ ਵਿਤਾਰੇ ਅੰਤ ਪਸਿਆ ਕਰੇ ਅੰਕਾਰ ਨਰਕ ਸੁਰ ਫਿਰ ਅਵਤਾਰ ਅਨਕ ਜਤਨ ਕਰ ਆਤਮ ਹੀ ਦਵੈ ਹਰ ਦਰਗੇ ਉਹ ਕੈਸੇ ਗਵੈ ਆਪ ਸੋ ਜੋ ਭਲਾ ਕਹਾਵੈ ਜੇ ਭਲਾਈ ਰਿਤ ਨੇ ਆਵੈ ਸਭ ਕੀ ਰੇਂ ਜਾ ਕਾ ਮਨ ਹੋਏ ਹੋ ਮਨ ਤਾਂ ਕੀ ਨਿਰਮਲ ਸੋਏ ਜਬ ਲਗ ਜਾਣਾ ਮੁਟੇ ਕਛ ਹੋਏ ਤਬ ਇਸ ਤੋਂ ਸੁਖ ਨਹੀਂ ਕੋਈ ਜਬ ਇਹ ਜਾਣਾ ਮੈਂ ਕਿਸ ਕਰਤਾ ਤਬ ਲਗਾ ਜੋ ਮੈਂ ਫਿਰਤਾ ਜਬ ਤਾਰੇ ਕੋ ਬੈਰੀ ਮੀਤ ਤਬ ਲਗ ਨੀਚ ਨਹੀਂ ਚੀਤ ਜਬ ਲਗ ਮੋਮਗ ਸਮਾਏ ਤਬ ਲਗ ਧਰਮ ਰਾਏ ਦੇਸ ਜਾਏ ਪਰ ਕਿਰਪਾ ਤੇ ਬੰਧਨ ਟੁੱਟਾਏ ਗੁਰ ਪ੍ਰਸਾਦ ਨਾਮ ਕੋ ਛੁਟਾਏ ਸਹਿਸ ਖਟੇ ਲਕ ਉਟਾਵੇ ਤਿਤਨ ਆਵੇ ਮਾਇਆ ਪਛੇ ਪਾਵੇ ਅਨ ਕੋ ਕਿਆ ਕੇ ਤਰੇ ਨਾ ਤ੍ਰਿਪਤਾ ਵੇ ਖਪ ਖਮਰੇ ਬਿਨਾ ਸੋਖ ਨਹੀਂ ਕੋ ਰਾਜਾ ਹੈ ਸੁਖਮ ਨੋਰ ਬਿਤੇ ਸਭ ਕਾਜੇ ਨਾਮ ਰੰਗ ਸਰ ਸੁਖ ਹੋਏ ਪੜਭਾਗੀ ਕਿਸੇ ਪ੍ਰਾਪਤ ਹੋਏ ਕਰਨ ਕਰਾਮ ਆਪੇ ਆਪ ਸਦਾ ਸਦਾ ਨਾਨ ਖਰਜਾ ਕਰਨ ਕਰਾਮ ਕਰਨ ਹਾਰ ਇਸਕੇ ਹੱਥ ਕਾਮ ਬਿਤਾਓ ਜੈਸੇ ਦਿਸ ਕਰੇ ਤੈਸਾ ਹੋਏ ਆਪੇ ਆਪ ਆਪ ਸੋਏ ਜੋ ਕਿਸ ਕੀਨੋ ਸੋ ਆਪਣੇ ਰੰਗ ਸਭ ਤੇ ਦੂਸਰ ਮੁਖ ਸੰਗ ਬੁਝਾ ਦੇਖਿਆ ਕਰਾ ਵਿਵੇਕ ਆਪੇ ਏਕ ਆਪੇ ਅਨੇ ਮਰਾ ਨਾਮ ਸਹਿ ਨਾ ਜਾਏ ਨਾਨ ਸਦੀ ਰਿਹਾ ਸਮਾ ਆਪ ਉਹਦੇ ਸਹਿ ਸਮਝਾਇਆ ਆਪੇ ਰਚਿਆ ਸਭ ਦੇ ਸਾਥ ਆਪ ਕਿਨੂੰ ਆਪਣੇ ਵਿਸਥਾਰ ਸਭ ਕੁਛ ਉਸਕਾ ਉਹ ਕਰਨਾ ਹਾਰ ਉਸਦੇ ਪਿੰਡ ਕੁਛ ਹੋਏ ਤਾਂ ਤੁਹਾਨੂੰ ਤੋਂ ਇਹ ਕੈਸ ਹੋਏ ਆਪਣੇ ਚਿਤ ਆਪ ਕਰਨੇ ਹਾਰ ਕੁਤਕ ਕਹਿ ਰੰਗੇ ਪਾਰ ਮਨ ਮੈਂ ਆਪ ਮਨ ਆਪਣੇ ਮਾਹੀ ਨਾਨਕ ਕੀਮਤ ਕਹਿ ਨਾ ਜਾਏ ਸਤ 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 ਸਵਾਮੀ ਗੁਰਪ੍ਰਸਾਦ ਕਿਨਮ ਕਿਆਨੀ ਸਤ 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 ਸਭ ਕੀਨਾ ਕੋਟ ਮਦੇ ਕਿਨਾ ਬਿਰਲਾ ਕੀਨਾ ਪਰਾ ਪਲਾ ਪ੍ਰਾਪਤ ਰੂਪ ਅਸੁੰਦਰ ਅਪਾਰ ਅਨੂਪ ਨਿਰਮਲ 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 ਤੇਰੀ ਬਾਣੀ ਕਟਕੜ ਸੁਣੀ ਸਰਵ ਕਿਆਣੀ ਪਵਿੱਤਰ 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 ਪੁਨੀਤ ਨਾਮ ਜਪੈ ਨਾਨਕ ਮਨ ਪ੍ਰੀ ਸੋ ਸੰਤ ਸਰਨ ਜੋ ਜਨ ਪ੍ਰੈ ਸੋ ਜਨ ਉਦਰਨ ਹਾਵ ਸੰਤ ਕੀ ਨਿੰਦਾ ਨਾਨਕਾ ਬਹੁਤ ਬਹੁਤ ਅਵਤਾਰ ਅਸ਼ਟਪਦੀ ਸੰਤ ਕਾ ਦੁੱਖਨ ਆਰਜਾ ਕਟਾਏ ਸੰਤ ਕਾ ਦੁੱਖਨ ਜਮਤੇ ਨਹੀਂ ਟੁੱਟਾਏ ਸੰਤ ਕਾ ਦੁੱਖਨ ਸੁੱਖ ਸਭਜਾਏ ਸੰਤ ਕਾ ਦੁੱਖਨ ਨਰਕ ਮੈਂ ਪਾਏ ਸੰਤ ਕਾ ਦੁੱਖਨ ਮਤ ਹੋਏ ਮਿਲੀਨ ਸੰਤ ਕਾ ਦੁੱਖਨ ਸੋ ਬਾਤੇ ਹੀ ਸੰਤ ਕੇ ਹਥੇ ਗੁਰ ਕਹਿਣਾ ਕੋਈ ਸੰਤ ਕਾ ਦੁੱਖਨ ਖਾਨ ਪ੍ਰਸ਼ਟ ਹੋਏ ਸੰਤ ਪਾ ਤਪਾ ਜੇ ਨਾਨਕ ਸੰਤ ਸੰਗਿੰਦ ਗੀਤ ਰਹਿ ਸੰਤ ਕੇ ਦੁੱਖਨ ਤੇ ਮੁਕੋਵੈ ਸੰਤਨ ਕਾ ਦੁੱਖਨ ਕਾਗਜੋਂ ਲਵੈ ਸੰਤਨ ਕਾ ਦੁੱਖਨ ਸਰਬਜੋਨ ਪਾਏ ਸੰਤ ਕਾ ਦੁੱਖਨ ਤ੍ਰਿਗ ਜੋਨ ਕਰਮਾਏ ਸੰਤਨ ਕਾ ਦੁੱਖਨ ਕ੍ਰਿਸ਼ਨਾ ਮਹਿ ਜਲੈ ਸੰਤ ਕਾ ਦੁੱਖਨ ਸਕੋ ਛਲੈ ਸੰਤ ਕਾ ਦੁੱਖਨ ਤੇ ਸਭ ਜਾਏ ਸੰਤ ਕਾ ਦੁੱਖਨ ਨੀਚ ਨਿਚਾਏ ਸੰਤ ਦੁਖੀ ਕਾ ਥਾਂ ਕੋ ਨਾਹੀਂ ਨਾਨਕ ਸੰਤ ਪਾਵੈ ਤਾਂ ਓਏ ਪੀਗਤ ਪਾਏ ਸੰਤ ਕਾ ਨਿੰਦ ਮਹਾਂ ਸਤਾਏ ਸੰਤ ਕਾ ਨਿੰਦ ਖਿੰਡ ਨਾ ਪਾਏ ਸੰਤ ਕਾ ਨਿੰਦ ਮਹਾਂ ਹਥਿਆਰਾ ਸੰਤ ਕਾ ਨਿੰਦ ਪਰਮੇਸ਼ਰ ਮਾਰਾ ਸੰਤ ਕਾ ਨਿੰਦ ਰਾਜ ਤੇਹੀ ਸੰਤ ਕਾ ਨਿੰਦ ਦੁਖੀ ਆਦੀਨ ਸੰਤ ਕੇ ਨਿੰਦ ਕੁਸਲ ਲੋਕ ਸੰਤ ਕੇ ਨਿੰਦ ਕੁਸਲ ਆਵੇ ਲੋਕ ਸੰਤ ਕੇ ਨਿੰਦਾ ਦੁਖ ਮੈਂ ਦੋਖ ਨਾਨਕ ਸੰਤ ਪਾਵੈ ਤਾਂ ਉਸ ਕਾ ਪੀ ਹੋਏ ਮੋਖ ਸੰਤ ਕਾ ਦੁਖੀ ਸਦਾ ਅਵਿਤ ਸੰਤ ਕਾ ਦੁਖੀ ਕਿਸੇ ਕਾ ਨਿਮਿਤ ਸੰਤ ਕੇ ਦੁਖੀ ਕੋ ਡਾਨ ਲਾ ਗਏ ਸੰਤ ਕੇ ਦੁਖੀ ਕੋ ਸਭ ਤਿਆਗ ਗਏ ਸੰਤ ਕਾ ਦੁਖੀ ਮਾਂ ਅਹੰਕਾਰੀ ਸੰਤ ਕਾ ਦੁਖੀ ਸਦਾ ਵਿਕਾਰੀ ਸੰਤ ਕਾ ਦੁਖੀ ਜਮੈ ਮਰਾਏ ਸੰਤ ਕੇ ਦੁਖਣਾ ਸੁਖੀ ਤਰਾਏ ਸੰਤ ਕੇ ਦੁਖੀ ਕੋ ਨਾ ਹਿੰਛਾਓ ਨਾਨ ਸੰਤ ਪਾਵੈ ਤਾਲੇ ਮਿਲਾਏ ਸੰਤ ਕਾ ਦੁਖੀ ਅਜਬੀ ਤੇ ਟੁੱਟੈ ਸੰਤ ਕਾ ਦੁਖੀ ਕਿਤੇ ਕਾਜ ਨਾ ਪਹੁੰਚਾਏ ਸੰਤ ਕੇ ਦੁਖੀ ਕੋ ਉਦਿਆਨ ਪਰਮਾਈਐ ਸੰਤ ਕਾ ਦੁਖੀ ਉਜੜ ਪਾਈਐ ਸੰਤ ਕਾ ਦੁਖੀ ਅੰਤਰ ਤੇ ਥੋਥਾ ਜੋ ਸਾਸ ਬਿਨਾ ਮ੍ਰਿਤ ਕੀ ਲੋਥਾ ਸੰਤ ਕੇ ਦੁਖੀ ਕੀ ਜਟ ਸੁਣਾਏ ਆਪਨ ਵਿੱਚ ਆਪੇ ਹੀ ਖਾਏ ਸੰਤ ਕਹਿ ਦੁਖੀ ਕੋ ਨਾ ਰੱਖਣ ਹਾਰ ਨਾਨ ਸੰਤ ਪਾਵੇ ਤਾਂ ਲੈ ਬਾਤ ਸੰਤ ਕਾ ਦੁਖੀ ਕਿਉਂ ਬਿਲ ਲਾਏ ਜੋ ਜਲ ਵੀ ਹੁਣ ਮਛਲੀ ਤੜਫੜਾਏ ਸੰਤ ਕਾ ਦੁਖੀ ਭੁੱਖਾ ਨਹੀਂ ਰਾਜਾਏ ਜੋ ਪਾਵਕ ਕੀ ਦਿਨ ਤਰਪੈ ਸੰਤ ਕਾ ਦੁਖੀ ਛੁੜਾ ਕੇ ਲਾਓ ਜੋ ਬਵਾੜ ਤਿਲਖੀ ਮਹਿੰਦ ਵੇਲਾ ਸੰਤ ਕਾ ਦੁਖੀ ਧਰਮ ਤੇ ਰਹਿਤ ਸੰਤ ਕਾ ਦੁਖੀ ਸਦਮਿਖਿਆ ਕਹਿ ਕਿਤ ਨਿੰਦ ਕਾ ਤੁਰ ਹੀ ਪਿਆ ਨਾਨ ਜੋ ਪਾਵੇ ਸੋਈ ਥਿਆ ਸੰਤ ਕਾ ਦੁਖੀ ਬਿਲ ਰੂਪ ਹੋ ਜਾਏ ਸੰਤ ਕੇ ਦੁਖੀ ਕੁਦਰ ਗੈ ਮਿਲੇ ਸਜਾਏ ਸੰਤ ਕਾ ਦੁਖੀ ਸਦਾ ਸਹਿ ਪਾਈਐ ਸੰਤ ਕਾ ਦੁਖੀ ਨਾ ਮਰੈ ਨਾ ਜਵਾਈਐ ਸੰਤ ਕੇ ਦੁਖੀ ਕੀ ਪੂਜਨ ਆ ਸਾਹ ਸੰਤ ਕਾ ਦੁਖੀ ਉਤਲੈਂਦਰ ਸਾਹ ਸੰਤ ਕਾ ਦੁੱਖ ਨਾ ਤੁਸ਼ਟਾ ਕੋਈ ਜੈਸਾ ਪਾਵੈ ਤੈਸਾ ਕੋਈ ਹੋਈ ਪਿਆ ਕਿਤਨਾ ਮਿਟਾ ਕੋਈ ਨਾਨਕ ਜਾਣੇ ਸੱਚਾ ਸੋਈ ਸਭ ਕੱਟ ਤਿਸਕੇ ਉਹ ਕਰਨਾ ਹਾ ਸਦਾ ਸਦਾ ਤਿਸ ਕੋ ਨਮਸਕਾਰ ਪ੍ਰਾਪੀ ਉਸ ਤਤ ਰੋ ਦਿਨ ਰਾਤ ਜਿਸੇ ਧਿਆਵੋ ਸਾਸ ਗਰਾਸ ਸਭ ਕੁਛ ਵਰਤਾ ਹੈ ਤਿਸ ਕਾ ਕੀਆ ਜੈਸਾ ਕਰੇ ਤੈਸਾ ਕੋਥੀਆ ਆਪਣਾ ਖੇਲਾ ਕਰਨਾ ਹਾ ਦੂਸਰ ਕੌਣ ਕਹਾ ਵਿਚਾਰ ਜਿਸ ਨੂੰ ਕਿਰਪਾ ਕਰੇ
ਉਦੋਂ ਸਿਆਣ ਸੁਰਜਣੋ ਸਿਮਰੋ ਹਰਿ ਰਾਏ ਕੀ ਪਾਸਾਰ ਮਨ ਰੱਖੋ ਨਾਨਕ ਦੂਪ ਪਰਮ ਕੋ ਜਾਏ ਅਸ਼ਟਦੀ ਮਾਨੂ ਕੀਟੇ ਬਿਰਤੀ ਸਭ ਜਾਣ ਦੇਵ ਕੋ ਏਕ ਭਗਵਾਨ ਇਸਕਾ ਦੀਆ ਰਹੇ ਅਗਾਏ ਹੋਰਨਾ ਤਿਸ਼ਨਾ ਲਾਗੇ ਆਏ ਮਾਰਾ ਰੱਖੇ ਕੋ ਆਪ ਮਾਨੂ ਕੈਕਸ ਨਹੀਂ ਹੱਥ ਇਸਕਾ ਹੁਕਮ ਬੋਲ ਸੁਖ ਹੋਏ ਇਸਕਾ ਨਾਮ ਰਾਖੰਠ ਕਰੋ ਸਿਮਰ ਸਿਮਰ ਸਿਮ ਪ੍ਰਭ ਸੋਏ ਨਾਨਕ ਵਿਘਨ ਲਾਗੇ ਕੋਈ ਉਸ ਮਨ ਮੈਂ ਕਰਨ ਕਾਪ ਪਰਮ ਮੇਰੀ ਸਤਿ ਵਿਵਹਾਰ ਨਿਰਮਲ ਸਨਾਮ ਰੱਖੀਓ ਸਦਾ ਸੁਹੀਲਾ ਕਰ ਲੈ ਜੀਓ ਨੈਨੂ ਪੇਖ ਠਾਕੁਰ ਕਾ ਰੰਗ ਸਾਧ ਸੰਗ ਸਹਿ ਸਭ ਸੰਗ ਜਨ ਚਲੋ ਮਾਰ ਗੋਬਿੰਦੂ ਬਿਟੈ ਪਾਓ ਜਪੀ ਹਰਬਿੰਦ ਕਰ ਹਰ ਕਰਮ ਸਰਵਨ ਹਰ ਕਥਾ ਹਰ ਦਰਗਹਿ ਨਾਨਕ ਦਿਲ ਮਥਾ ਬਟ ਭਾਗੀ ਤੇ ਜਨ ਜਗ ਮਾਹੀ ਸਦਾ ਸਦਾ ਹਰ ਕੇ ਗੰਗਾਹੇ ਰਾਮ ਨਾਮ ਜੋ ਕਰੇ ਵਿਚਾਰ ਸਿਹਤ ਮੰਤ ਗਨੀ ਸੰਸਾਰ ਮਾਤਨ ਮੁਖ ਬੋਲੇ ਹਰ ਮੁਖੀ ਸਦਾ ਸਦਾ ਜਾਨ ਤੇ ਸੁਖੀ ਇੱਕੋ ਇੱਕ ਇੱਕ ਪਛਾਣੈ ਇਤ ਉਤਕੀ ਉਹ ਸੋਜੀ ਜਾਣੈ ਨਾਮ ਸੰਗ ਜਿਸਕਾ ਮਨ ਮਾਨਿਆ ਨਾਨਕ ਨੇ ਨਿਰੰਜਨ ਜਾਣਿਆ ਗੁਰ ਪ੍ਰਸਾਦ ਆਪਣਾ ਆਪ ਸੁਧੈ ਜਿਸਕੀ ਦਾਨੁ ਤਿਸ ਨਾ ਬੁਝੈ ਸਾਧ ਸੰਗ ਹਰ ਹਰ ਜਸ ਕਹਿਤ ਸਰਵ ਲੋਕ ਤੇ ਉਹ ਹਰਜਨ ਰਹਿ ਅਨੰਦ ਕੀਰਤਨ ਕੇਲ ਬਖਾਨ ਗ੍ਰਿਸ ਮੈਂ ਸੋਈ ਨਿਰਵਾਨ ਏਕ ਉਪਰ ਜਿਸਮ ਕੀ ਆਸਾ ਉਸਕੀ ਕਟਿਆ ਜਮ ਕੀ ਫਾਸਾ ਪਾਰ ਡਰਾਮ ਕੀ ਜਿਸ ਮਨ ਭੂਕ ਨਾਨਕ ਕਿਸੇ ਨਾ ਲਾਗੈ ਦੁੱਖ ਜਿਸ ਕੋ ਹਰ ਪ੍ਰਮੰਚ ਕੀ ਆਵੈ ਸੋ ਤਨ ਸੁਹੇਲਾ ਨਹੀਂ ਡੁਲਾਵੈ ਜਿਸ ਪ੍ਰਭ ਆਪਣਾ ਕਿਰਪਾ ਕਰੈ ਸੋ ਸੇਵਕ ਕੋ ਕਿਸਤੇ ਡਰੈ ਜੈਸਾ ਸਾਤੈ ਸਾ ਦ੍ਰਿਸ਼ਟਾਇਆ ਆਪਣੇ ਕਾਰਜ ਮੈਂ ਆਪ ਸਮਾਇਆ ਸੋਧ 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 ਸੀਜਿਆ ਗੁਰ ਪ੍ਰਸ਼ਾਦ ਤਤ ਸਾ ਬੁਝਿਆ ਜਬ ਦੇ ਕੋਤਲ ਸਖ ਮੂਰ ਨਾਨਕ ਸੋ ਸੁਖ ਸੋਈ ਸਥੂਰ ਨੈ ਕੀ ਜਨਮੈ ਨੈ ਕਿ ਸਮਰੈ ਆਪਣ ਚਲਤ ਆਪ ਹੀ ਕਰੈ ਆਵਨ ਦਾਵਨ ਦਿਸ਼ ਅੰਦਿਸ਼ ਆਗਿਆਕਾਰੀ ਤਾਹੀ ਸਵਸਿਸ਼ਟ ਆਪੇ ਆਪ ਸਿਖ ਮੈਂ ਆਪ ਅਨਕ ਯੁਗਤ ਦੱਥਾ ਪੁਥਾ ਅਵਨਾਸੀ ਨਾਹੀਂ ਕਿਛ ਖੰਡ ਧਾਰਨ ਤਾਰ ਯੋਗ ਮੰਡ ਅਲਖ ਪੇਮ ਪ੍ਰਤਾਪ ਆਪ ਜਪਾਏ ਆਨਾ ਜਾਪ ਜਿਨ ਪ੍ਰਭ ਜਾਤਾ ਸੋ ਸੋਭਾਵਨ ਸਿਖਰ ਸੰਸਾਰ ਦੁਰੈਤ ਮੰਦ ਪ੍ਰਭ ਕੇ ਸੇਵਕ ਉਦਾਹਰਨ ਪ੍ਰਭ ਕੇ ਸੇਵਕ ਦੁੱਖ ਵਿਸਾਰਨ ਆਪੇ ਮੇਲੇ ਕਿਰਪਾਲ ਟੂਟਾ ਸ਼ਬਦ ਜਪੇ ਨਿਹਾਲ ਉਨਕੀ ਸੇਵਾ ਸੋਈ ਲਾਗੈ ਜਿਸ ਨੂੰ ਕਿਰਪਾ ਕਰੇ ਬਟਭਾਗੈ ਨਾਮ ਜਤ ਪਾਵ ਵਿਸਰਾਪ ਨਾਨਕ ਤਿਨ ਪ੍ਰਕੋ ਹੁਕਮ ਕਰਮਾਨ ਜੋ ਤਰੈ ਸੁਪ੍ਰਭ ਕੇ ਰੰਗ ਸਦਾ ਸਲਾਭ ਸਹਿ ਹਰ ਸੰਗ ਸਹਿ ਸੁਭਾਈ ਹੋਵੇ ਸੋ ਹੋਏ ਕਰਨੇ ਹਰ ਪਛਾਣੇ ਸੋਏ ਪ੍ਰਪਾਤਿਆ ਜਨਮਿਠ ਲਗਾਨਾ ਜਸਾ ਸਾਧ ਹੈ ਸਾਧਿਸ਼ਟਾਨਾ ਜਿਸ ਦੇ ਉਪਜੇ ਸਮਾਂ ਸਮਾਏ ਹੋਏ ਸੁਖਨਦਾਨ ਉਹਨੂੰ ਬਣਿਆ ਹੋਏ ਆਸ ਕੋ ਆਪ ਦੀ ਨੋਮਾਨ ਨਾਨਕ ਪ੍ਰਭ ਜਨੇ ਕੋ ਜਾਨ ਸਲੋਕ ਸਰਵਕਲਾ ਭਰਪੂਰ ਪ੍ਰਭ ਬਿਰਥਾ ਜਾਨ ਹਾਰ ਡਾਕੇ ਸਮ ਕੁਦਰੀਆ ਨਾਨਕ ਇਸ ਬਲਿਹਾਰ ਅਸ਼ਟ ਦੇ ਟੂਟੀ ਗੰਨ ਹਰ ਗੋਪਾਲ ਸਬਜੀ ਆਪੇ ਪ੍ਰਤਪਾਲ ਸਗਲ ਕੀ ਚਿੰਤਾ ਜਿਸ ਮਾਹੀ ਜਿਸ ਤੇ ਬਿਰਤਾ ਕੋਈ ਨਾਹੀਂ ਰੇ ਮਨ ਮੇਰੇ ਸਦਾ ਜਾਪ ਅਵਨਾਸੀ ਪ੍ਰਭ ਆਪੇ ਆਪ ਆਪਣ ਕੀਆ ਕੁਛ ਨਾ ਹੋਏ ਜੇ ਸੋ ਪ੍ਰਾਣੀ ਲੋਚਾ ਕੋਈ ਤਿਸ ਮੈਂ ਨਾਹੀਂ ਤੇਰਾ ਕਿਸ ਕਾਮ ਕਤ ਨਾਲ ਜਪ ਇੱਕ ਹਰਨਾਮ ਰੂਪ ਮਤੋ ਨਾਹੀਂ ਹੋਇਆ ਬਾਕੀ ਜੋ ਸਿੰਘ ਕਟਸੋ ਹੈ ਹਨਮੰਤਾ ਹੋਏ ਕਿਆ ਕੋ ਕਰਵੈ ਡਾ ਸਭ ਕਿਚ ਤਿਸ ਕਾ ਦੀ ਆਦਰਵੈ ਅਸੂ ਰਾਜੇ ਕੋ ਕਹਾਵੈ ਪਰ ਕੀ ਕਲਾ ਬਿਨਾ ਕਹਿਤਾ ਹੋਵੇ ਜੇ ਕੋ ਹੋਏ ਬਹਿਦਾਤਾਰ ਇਸ ਦੇਨ ਹਾਰ ਜਾਣੇਗਾ ਵਾਰ ਜਿਸ ਗੁਰੂ ਪ੍ਰਸਾਦ ਟੁੱਟੈ ਹੋ ਰੋ ਨਾਨ ਸੋਜਨ ਸਦਾ ਆਰੋਪ ਜੋ ਮੰਦਰ ਕੋ ਥਾਂ ਮੈਂ ਥਮਨ ਕਿਉਂ ਗੁਰ ਕਾ ਸ਼ਬਦ ਨਹੀਂ ਅਸਮਨ ਜੋ ਪਖਾਣ ਨਾਮ ਚੜਤ ਰਹੇ ਕਾਣੀ ਗੁਰ ਚੜਨ ਲੱਗਦੀ ਸਰਾਏ ਜੋ ਅੰਧਕਾਰ ਦੀ ਪ੍ਰਗਾਸ ਗੁਰ ਦਰਸ਼ਨ ਦੇਖਣ ਹੋਏ ਬੇਗਾਸ ਜੋ ਮਹਾਂ ਉਦਿਆਨ ਮੈਂ ਮਾਰਗ ਪਾਵੇ ਕਿਉਂ ਸਾਧੂ ਸੰਗਲ ਜੋ ਟੁੱਟਾਵੇ ਤਿੰਨ ਸੰਤਨੀ ਬਾਛੋ ਦੂਰ ਨਾਨਕੀ ਹਲੋਚਾਪੁਰ ਮਨ ਮੁਰੂ ਕਾਹੇ ਵੇ ਲਾਈਐ ਪੂਰ ਵਿਖੇ ਕਾ ਲਿਖਿਆ ਪਾਈਐ ਦੂਖ ਸੁਖ ਪ੍ਰਭ ਦੇ ਮਨਹਾਰ ਔਰ ਤਿਆਗ ਤੂੰ ਕਿਸੇ ਜਦਾਰ ਜੂਜ ਕਰੈ ਸੋਈ ਸੁਖਮਾਨ ਪੂਲਾ ਕਾਹੇ ਫਿਰੇ ਅਜਾਨ ਕੌਣ ਬਸਤਾਏ ਤੇਰਾ ਸੰਗ ਲਪਟ ਰਹੋ ਦਸ ਲੋਕੀ ਤੰਗ ਰਾਮ ਨਾਮ ਜਪ ਹਿਰਦੇ ਮਾਹੀ ਨਾਨਕ ਪਤ ਸੇਤੀ ਕਰ ਜਾਏ ਇਸ ਵਕਤ ਕੋਲ ਐਨ ਤੂੰ ਆਇਆ ਰਾਮ ਨਾਮ ਸੰਗਤ ਪਾਇਆ ਤਾਜ ਮਾਨ ਲਿਓ ਮਨਮੋਲ ਰਾਮ ਨਾਮ ਹਿਰਦੇ ਮਤ ਰਾਤ ਕੇ ਸੰਤ ਸੰਸਾਰ ਔਰ ਤਿਆਗ ਵਿਚਾ ਜਿੰਦਾਰ ਅੰਤਨ ਕਹਿ ਸਭ ਕੋਈ ਮੁੱਖ ਉਜਰ ਹੱਥ ਗੈ ਸੋਏ ਇਹੋ ਵਪਾਰ ਬਿਰਲਾਵਾ ਪਾਰ ਹੈ ਨਾਨਕ ਕਾ ਕਸਤ ਬਿਹਾਰ ਹੈ ਤੈਨੂੰ ਸਾਧ ਕੇ ਤੁਸੀਂ ਦੇ ਪੀਓ ਔਰ ਸਾਧ ਕੋ ਆਪਣਾ ਜੀਓ ਸਾਧ ਗੁਰੂ ਕਰੋ ਇਸ਼ਨਾਨ ਸਾਧ ਉਪਜਾਈਆ ਕੁਰਬਾਨ ਸਾਧ ਸੇਵਾ ਉਠ ਭਾਗੀ ਪਾਈਆ ਸਾਧ ਸੰਗਤ ਕੀਰਤੰਗਾਈਆ ਹੈ ਅਨਕ ਵਿਗਨ ਤੇ ਸਾਧੂ ਰੱਖੇ ਹਰ ਗੁੰਗਾਏ ਅੰਮ੍ਰਿਤ ਰਸ ਚਾਖੇ ਕੋਟ ਗਈ ਸੰਥੇ ਦਰਿਆਇਆ ਸਰਬ ਸੂਖ ਨਾਨਕ ਤੇ ਪਾਇਆ ਮ੍ਰਿਤ ਕੋ ਜੀ ਵਲਮਹਾਰ ਰੁਕੇ ਕੋ ਦੇਵ ਆਧਾਰ ਸਰਮਧਾਨ ਜਾ ਕੇ ਦ੍ਰਿਸ਼ਟੀ ਮਾਏ ਉਰ ਲਿਖੇ ਕਾ ਰਹਿਣਾ ਪਾਏ ਸਭ ਕਿਸ ਕਿਸਕਾ ਉਹ ਕਰਨਾ ਯੋਗ ਜਿਸ ਦਿਨ ਦੂਸਰਵਾਨ ਹੋ ਜਪ ਡਨ ਸਦਾ ਸਦਾ ਰਹਿਣੀ ਸਭ ਤੇ ਉਜ ਨਿਰਮਲੇ ਕਰਨੀ ਕਿਰਪਾ ਜਿਸ ਕੋ ਨਾਮ ਦੀ ਆ ਨਾਨ ਸੋ ਜਨ ਨਿਰਮਲਤੀ ਆ ਡਾਕੇ ਮਨ ਬੁੱਧੀ ਪ੍ਰਤੀਤ ਜਿਸ ਦਿਨ ਆਵੇ ਹਰ ਪ੍ਰਤੀਤ ਭਗਤ ਭਗਤ ਸੁਣਿਆ ਤੇ ਹੋਏ ਡਾਕੇ ਹਿਰਦਾ ਇੱਕੋ ਹੋਏ ਸਤਿਕਰਣੀ ਸੱਤਾ ਕੀ ਰਹਿ ਤੂੰ ਸਤ ਹਿਰਦਾ ਸਤਮੁਖ ਕਹਿ ਤੂੰ ਸਤੀ ਤ੍ਰਿ ਸਤਾ ਅਕਾਲ ਸਤ ਵਰਤੈ ਸਜਾ ਪਾਸਾਰ ਪਾਰ ਬ੍ਰਹਮ ਜਨ ਸਤਿਕਾ ਜਾਤਾ ਨਾਨਕ ਸੋ ਜਨ ਸਤ ਸਮਾਤਾ ਸਰੋ ਰੂਪ ਨਾ ਰੇਖ ਨਾ ਰੰਗ ਕਿਛ ਤ੍ਰਿਗੁਣ ਤੇ ਪ੍ਰਭ ਪਿੰਨ ਕਿਸੇ ਬਜਾਏ ਨਾਨਕਾ ਜਿਸ ਹੋਵੇ ਸੋ ਪ੍ਰਸੰਨ ਅਸ਼ਟਦੀ ਵਿਨਾਸੀ ਬ੍ਰਹਮ ਮੈਂ ਰਾਤ ਮਨ ਕੀ ਤੂ ਪ੍ਰੀਤਿਆ ਕਿਸੇ ਪ੍ਰਹਿ ਨਾਹੀਂ ਕੋਈ ਸਰਮ ਦੇ ਅੰਤਰ ਇੱਕੋ ਸੋਏ ਆਪੇ ਬਿਨਾ ਆਪੇ ਜਾਣੋ ਗਹਿ ਗੰਭੀਰ ਗਹਿਰੀ ਸੁਜਾਣੋ ਪਾਰ ਬ੍ਰਹਮ ਪਰਮੇਸ਼ਰ ਗੋਬਿੰਦ ਕਿਰਪਾ ਨਿਧਾਨ ਦਿਆਲ ਪਸੰਦ ਸਾਤਰੇ ਕੀ ਚਰਨੀ ਪਾਓ ਨਾਨਕ ਹੈ ਮਨ ਇਹੋ ਨਰਾਓ ਮਸਾਪੂਰਨ ਸਰਨਾ ਜੋ ਜੋ ਕਿਰਪਾਇਆ ਸੋਈ ਹੋ ਹਰਨ ਭਰਨ ਦਾ ਕਾ ਨਿਦਰ ਫੋਰ ਜਿਸ ਕਾ ਮੰਤਰ ਨਾ ਦਾਨਾ ਹੋਰ ਅੰਦਰ ਰੂਪ ਮੰਗਲ ਸਜਾ ਕੇ ਸਰਵ ਤੋਪ ਸੁਣੀਆਂ ਘੱਟਾ ਕੇ ਰਾਜ ਮਹਾਰਾਜ ਜੋ ਮੈਂ ਜੋਗੀ ਆਪਣਾ ਤਪੀਸਰ ਗ੍ਰਸਤ ਮੈਂ ਪੋਗੀ ਤਿਆਏ ਤਿਆਏ ਪਕਤੈ ਸੁ ਪਾਇਆ ਨਾਨਕ ਤਿਸ ਕੁਟਕਾ ਇਹਨਾਂ ਅੰਤ ਨਾ ਪਾਇਆ ਜਾਂ ਕੀ ਲੀਲਾ ਕੀ ਬਣਾਏ ਸਗਲ ਦੇਵ ਹਾਰੇ ਅਵਗਾਏ ਫਿਰ ਆਗਾ ਜਨ ਕਿਆ ਜਾਣੇ ਕੂ ਸਗਲ ਪਰੋਈ ਆਪਣੇ ਸੂਤ ਸੁਮਤ ਗਿਆ ਧਿਆਨ ਦਿੰਦੇ ਜਾਂ ਦਾਸ ਨਾਮ ਪਿਆ ਵੈਸੇ ਇਹ ਗੁਣ ਮੈਂ ਜਾਗੋ ਪਰਮਾਏ ਜਨਮ ਮਰੈ ਫਿਰ ਆਵੇ ਜਾਏ ਕੂਚ ਨੀਚ ਕੀ ਸਥਾਨ ਜਸਾ ਜਨਾਵੈ ਤੈਸਾ ਨਾਨਕ ਗਿਆਨ ਨਾਨਾ ਰੂਪ ਨਾਨਾ ਜਾਗੇ ਰੰਗ ਨਾਨਾ ਪੇਕ ਰੇ ਇੱਕ ਰੰਗ ਨਾਨਾ ਵੇ ਤਿੰਨੋ ਵਿਸਤਾਰ ਪ੍ਰਭ ਅਵਨਾਸੀ ਇੱਕ ਅੰਕਾਰ ਨਾਨਾ ਚਲਿਤ ਕਰੇ ਖਿਮਾਹੇ ਪੂਰ ਰਹੇ ਪੂਰਨ ਸਮਠਾਏ ਨਾਨਾ ਵੇ ਕਰ ਬੰਦ ਬਣਾਏ ਆਪਣੀ ਕੀਮਤ ਆਪੇ ਪਾਈ ਸਭ ਪਰ ਤਿਸਕੇ ਸਭ ਤਿਸਕੇ ਠਾਓ ਜਪ ਜਪ ਜੀ ਗਏ ਨਾਨਕ ਹਰਨਾਓ ਨਾਮ ਕੇ ਤਾਰੇ ਸਿਖਲੇ ਜੰਮ ਨਾਮ ਕੇ ਤਾਰੇ ਖੰਡ ਬ੍ਰਹਮੰਡ ਨਾਮ ਕੇ ਤਾਰੇ ਸਿਮਤ ਬੇਪੁਨਾਨ ਨਾਮ ਕੇ ਤਾਰੇ ਸੁਨਣ ਗਿਆਨ ਧਿਆਨ ਨਾਮ ਕੇ ਤਾਰੇ ਆਗਾਸ ਪਤਾਲ ਨਾਮ ਕੇ ਤਾਰੇ ਸਗਲ ਆਕਾਰ ਨਾਮ ਕੇ ਤਾਰੇ ਪੁਰੀਆ ਸਪਵਨ ਨਾਮ ਕੈ ਸੰਗ ਉਦਰੇ ਸੁਨ ਸਰਵਨ ਕਾ ਕਿਰਪਾ ਜਿਸ ਆਪਣੇ ਨਾਮ ਲਾਏ ਨਾਨਕ ਚੌਥੇ ਪਦਮੈ ਸੋ ਦੰਗਤ ਪਾਏ ਰੂਪ ਸੱਜਾ ਕਾ ਸਤ ਅਸਥਾਨ ਪੁਰਖ ਸਤਕੇ ਪ੍ਰਧਾਨ ਕਤੂਤ ਸਤ ਸੱਜਾ ਕੀ ਬਾਣੀ ਸਤ ਪੁਰਖ ਸਮੈ ਸਮਾਣੀ ਸਤ ਕਰਮ ਜਾ ਕੇ ਰਚਨਾ ਸਤ ਮੂਲ ਸਤ ਸਤ ਉਤਪਾਤ
ਸਤ ਨਾਨਕ ਉੱਤੇ ਪਾਈ ਸਤ ਬਚਨ ਸਾਧੂ ਉਪਦੇਸ਼ ਸਤ ਤੇ ਜਮ ਜਾ ਕੇ ਹਿਰਦੈ ਪ੍ਰਵੇਸ਼ ਸਤ ਨਿਰਤ ਬੁਝਾ ਜੇ ਕੋਈ ਨਾਮ ਜਪਤਾ ਕੀ ਗਤ ਹੋਏ ਆਓ ਸਤ ਕੀ ਅਸਲ ਸਤ ਆਪੇ ਜਾਣੇ ਆਪਣੀ ਮਿਤ ਗਤ ਜਿਸ ਕੀ ਸਿਸ਼ਟ ਸੋ ਕਰਨਾ ਹਾਰ ਔਰ ਨਾ ਬੁਝੇ ਕਰਤ ਵਿਚਾਰ ਪ੍ਰਤੇ ਕੀ ਮਿਤ ਨਾ ਜਾਣੇ ਕੀ ਆ ਨਾਨਕ ਦੋਤ ਪਾਵੈ ਸੁਵਤੀਆ ਬਿਸਮ ਬਿਸਮ ਪਏ ਬਿਸਮਾਤ ਜਿਨ ਬੁਝਿਆ ਇਸ ਪਾਇਆ ਸਵਾਦ ਪ੍ਰਭ ਕੇ ਰੰਗ ਰਾਜ ਨ ਰਹੇ ਗੁਰ ਕੇ ਬਚਨ ਪਦਾਰਥ ਲਹੇ ਓਏ ਦਾਤੇ ਦੁਕਾਟਨ ਹਾਰ ਜਾ ਕੈ ਸੰਤ ਰਹਿ ਸੰਸਾਰ ਜਨ ਕਾ ਸੇਵਕ ਸੋਟ ਪਾਗੀ ਜਨ ਕੈ ਸੰਘ ਏਕ ਲਿਵ ਲਾਗੀ ਤੁਨ ਗੋਬਿੰਦ ਕੀਰਤਨ ਜਨ ਗਾਵੈ ਤੂੰ ਪ੍ਰਸਾਦ ਨਾਨਕ ਫਲ ਪਾਵੈ ਸਰੂਪ ਆਦਿ ਸੱਚ ਜੁਗਾਦੇ ਸੱਚ ਹੈ ਪੇ ਸੱਚ ਨਾਨਕ ਹੋਸੀ ਪੇ ਸੱਚ ਅਸ਼ਟਦੀ ਚਰਨ ਸਤ ਸਤ ਪ੍ਰਸੰਹਾਰ ਪੂਜਾ ਸਤ ਸਤ ਸੇਵਦਾਰ ਦਰਸ਼ਨ ਸਤ ਸਤ ਪੇਕਨਹਾਰ ਨਾਮ ਸਤ ਸਤ ਧਿਆਨਹਾਰ ਆਪ ਸਤ ਸਤ ਸਭਧਾਰੀ ਆਪੇ ਗੁਣ ਆਪੇ ਗੁਣਕਾਰੀ ਸਬਦ ਸਤ ਸਤ ਪ੍ਰਭਕਤਾ ਸੁਰਤ ਸਤ ਸਤ ਜਸ ਸੁਣਤਾ ਪੂਜਨ ਹਾਰ ਕੋ ਸਤ ਸਭ ਹੋਏ ਨਾਨਕ ਸਤ ਸਤ ਪ੍ਰਭ ਹੋਏ ਸਤ ਸਰੂਪ ਹਿਰਦੈ ਜਨਮਾਨਿਆ ਕਰਨ ਕਰਾਵਤ ਨੂਰ ਪਛਾਣਿਆ ਜਾ ਕੇ ਹਿਰਦੈ ਵਿਸ਼ਵਾਸ ਪ੍ਰਵਾਇਆ ਤਤ ਗਿਆਨ ਸਮਨ ਪਲਟਾਇਆ ਕਹਤੇ ਨੇ ਪੋਹੇ ਬਸਾਨਾ ਜਿਸ ਦੇ ਉਪਜੈ ਸਮਾਏ ਸਮਾਨਾ ਬਸ ਮਾਹੇ ਲੇ ਬਸ ਗੜਾਈ ਤਾਂ ਕੋ ਕਿੰਨਾ ਕਹਿਣਾ ਜਾਏ ਬੁਝਾਏ ਬੁਝਨ ਹਾਰ ਵਿਵੇਕ ਨਾਰਾਇਣ ਮੇਰੇ ਨਾਨਕ ਏਕ ਠਾਕੁਰ ਕਾ ਸੇਵਕ ਆਗਿਆਕਾਰੀ ਠਾਕੁਰ ਕਾ ਸੇਵਕ ਸਦਾ ਪੁਜਾਰੀ ਠਾਕੁਰ ਕੇ ਸੇਵਕ ਕਾ ਮਨ ਪ੍ਰਤੀਤ ਠਾਕੁਰ ਕੇ ਸੇਵਕ ਕੇ ਨਿਰਮਲ ਰੀਤ ਠਾਕੁਰ ਕੋ ਸੇਵਕ ਜਾਣੈ ਸੰਗ ਪ੍ਰਭ ਕਾ ਸੇਵਕ ਨਾਮ ਕਰੰਗ ਸੇਵਕ ਕੋ ਪ੍ਰਪਲ ਨਿਹਾਰਾ ਸੇਵਕ ਕੀ ਰੱਖ ਨਿਰੰਕਾਰਾ ਸੋ ਸੇਵਕ ਜਿਸ ਦੇ ਪ੍ਰਕਾਰ ਹੈ ਨਾਨਕ ਸੋ ਸੇਵਕ ਸਾਹ ਸਾਸ ਮਾਰੈ ਆਪਣੇ ਜਨ ਕਾ ਪਰਦਾ ਪਾਕੈ ਆਪਣੇ ਸੇਵਕ ਕੀ ਸਰਪ ਰੱਖੈ ਆਪਣੇ ਦਾਸ ਕੋ ਦੇ ਵਡਾਈ ਆਪਣੇ ਸੇਵਕ ਕੋ ਨਾਮ ਦਿਪਾਈ ਆਪਣੇ ਸੇਵਕ ਕੀ ਆਪਤ ਰੱਖੈ ਤਾਂ ਕਿ ਗਤਨ ਕੋਈ ਨਾ ਰੱਖੈ ਪੱਕੇ ਸੇਵਕ ਕੋ ਨਾ ਪਹੁੰਚਾਏ ਪ੍ਰਭ ਕੇ ਸੇਵਕ ਉੱਤੇ ਉੱਚੇ ਜੋ ਪ੍ਰਭ ਆਪਣੀ ਸੇਵਾ ਲਾਇਆ ਨਾਨਕ ਸੋ ਸੇਵਕ ਦਾ ਦਿਸ ਪ੍ਰਗਟਾਇਆ ਇੱਕ ਕਿਰੀ ਮਹਿਤ ਰੱਖ ਹੈ ਅਸਮ ਕਰੈ ਲਸਕਰ ਕੋਟ ਲੱਖ ਹੈ ਜਿਸ ਕਾ ਸਾਥ ਨਾ ਕਰਤੇ ਆਪ ਕਾਕੋ ਰਖਤ ਦੇ ਕਰ ਹਾਥ ਮਾਨਸ ਜਤਨ ਕਰ ਪਹੁੰਚਾਂ ਉਸ ਕੇ ਕਰਤੇ ਜਾਤ ਮਾਰਨ ਰੱਖ ਹੈ ਉਹਨਾਂ ਕੋਈ ਸਰਬੀਆਂ ਕਾ ਰਾਕਾ ਸੋਏ ਕਹੇ ਸੋ ਤੇਰੇ ਪ੍ਰਾਣੀ ਜਬ ਨਾਨਕ ਪ੍ਰਪਲ ਵਡਾਣੀ ਬਾਰੰਬਾਰ ਬਾਤ ਪ੍ਰਭ ਜਪੀਐ ਵੀ ਅੰਮ੍ਰਿਤ ਮੰਤਨ ਤਰਪੀਐ ਨਾਮ ਰਤਨ ਜਨ ਰੂਪ ਆਇਆ ਜਿਸ ਕਿਸ ਪਰਨਾ ਹੀ ਦਿਸ ਆਇਆ ਨਾਮ ਤਨ ਨਾਮ ਰੂਪ ਰੰਗ ਨਾਮ ਸੁਖ ਨਾਮ ਕਸੰਗ ਨਾਮ ਰਸ ਜੋਜਨ ਤਰਤਾ ਨੇ ਮੰਤਨ ਨਾਮੇ ਨਾਮ ਸਮਾਨੀ ਕੂੜ ਤੇ ਬੈਠ ਸੁਭ ਨਾਮ ਹੋ ਨਾਨਕ ਦਿਨ ਕੈ ਸਤਕਾਮ ਬੋਲੋ ਜਸ ਇਹ ਵਾ ਦਿਨ ਰਾਤ ਪ੍ਰਭ ਆਪਣੇ ਜਨ ਕੀ ਨੀਦਾਤ ਕਰੇ ਭਗਤ ਆਤਮ ਕਾ ਚਾਏ ਪ੍ਰਭ ਅੰਮ੍ਰਿਤ ਸਿਉਰ ਹੈ ਸਮਾਏ ਜੋ ਹੋ ਆਓ ਸੋਦਾਨ ਹੈ ਪ੍ਰਭ ਨੇ ਕਾ ਗੁਣ ਪਛਾਣੈ ਜਿਸ ਕੀ ਮਹਿਮਾ ਕੌਣ ਬਖਾਨੋ ਜਿਸ ਕਾ ਗੁਣ ਕਾ ਇੱਕ ਨਾ ਜਾਣੋ ਆਠ ਪੈਰ ਪ੍ਰਭ ਸੇ ਹਜੂਰੇ ਹੋ ਨਾਮ ਸੇ ਜਨ ਪੂਰੇ ਮਨ ਮੇਰੇ ਦਿਨ ਕੀ ਪੋਟਲੇ ਮਨ ਤਨ ਆਪਣਾ ਤਿੰਨ ਜਾਂਦੇ ਜਿਵੇਂ ਜਨ ਆਪਣਾ ਪ੍ਰਭੂ ਪਛਾਤਾ ਸੋ ਜਨ ਸਰਵ ਧੋਖਾ ਦਾਤਾ ਜਿਸ ਕੀ ਸਰਨ ਸਰਵ ਸੁਖ ਆਵੇ ਜਿਸ ਕਾ ਦਸ ਸਭ ਕਾ ਮਿਟਾਵੇ ਔਰ ਸਿਆਂਤ ਸਗਲੀ ਛਾਉਣ ਇਸ ਦਿਨ ਕੀ ਤੂੰ ਸੇਵਾ ਲਾ ਆਉਣ ਦਾਨਾ ਹੋਈ ਤੇਰਾ ਨਾਨਕ ਦਿਨ ਕੇ ਪੂਜੋ ਸਤ ਪੈਰਾ ਸਰੋਤ ਸਤਿਗੁਰੂ ਜਿੰਦਾ ਨਿਆ ਸਤਿਗੁਰ ਜਿਸ ਕਾ ਨਾਉ ਜਿਸ ਕਾ ਸੰਗ ਸਿਖਦਰ ਹੈ ਨਾਨਕ ਕਰੂੰਗਾ ਅਸਤੀ ਸਤਿਗੁਰ ਸਿੱਖੀ ਕਰੇ ਪ੍ਰਤਪਾਲ ਸੇਵਕ ਕੋ ਗੁਰ ਸਦਾ ਦਿਆਲ ਸਿੱਖੀ ਗੁਰੂ ਤੁਰਮਤ ਮਿਲ ਹਿਦਾਇ ਗੁਰ ਪਤਨੀ ਹਰ ਨਾਮ ਉਤਰਾਏ ਸਤਿਗੁਰ ਸਿੱਖੇ ਬੰਨ ਕਟ ਹੈ ਗੁਰ ਕਾ ਸਿੱਖੇ ਕਰ ਤੇ ਹਟ ਹੈ ਸਤਿਗੁਰ ਸਿੱਖੋ ਨਾਮ ਤੰਗ ਦੇ ਗੁਰ ਕਾ ਸਿੱਖ ਭਾਗੀ ਹੈ ਸਤਿਗੁਰ ਸਿੱਖਾ ਹੱਥ ਪਰਤ ਸਵਾਰ ਹੈ ਨਾਨਕ ਸਤਿਗੁਰ ਸਿੱਖੋ ਜੀ ਨਾਮ ਸਮਾਰ ਹੈ ਗੁਰ ਕਾ ਗ੍ਰਹਿ ਸੇਵਕ ਦੁਰ ਹੈ ਗੁਰ ਕੀ ਅਗਿਆ ਮਨ ਸਹਿ ਆਪ ਸੋ ਕਿਸ ਨਾ ਜਨਾਵੈ ਹਰ ਨਾਮ ਰਜਾ ਸਤਿਆਵੈ ਹੁਣ ਵਿਚਾਰ ਸਤਿਗੁਰ ਕਾ ਪਾਸ ਤੇ ਸੇਵਕ ਕਾਦਰਾਸ ਸੇਵਾ ਕਰਤ ਹੋਏ ਨੇ ਕਾਮੀ ਤਿਸਕੋ ਹੋਤ ਪ੍ਰਾਪਤ ਸਵਾਮੀ ਆਪਣੀ ਕਿਰਪਾ ਆਪ ਕਰੀ ਨਾਨਕ ਸੋ ਸੇਵਕ ਗੁਰਤੀ ਮਤਲਬ ਵਿਸ ਵਿਸ ਬੇਗੁਰ ਪਵਨ ਮਾਨੈ ਸੋ ਸੇਵਕ ਪਰਮੇਸ਼ਰ ਕੀ ਗੱਦਾ ਨੇ ਸੋ ਸਤਿਗੁਰ ਸਿਰ ਲੈ ਹਰਨਾਉ ਅਨਪਾਲ ਗੁਰੂ ਬਲ ਜਾਓ ਸਰਵਧਾਨ ਜੀ ਕਾ ਦਾਤਾ ਆਠ ਪਹਿਰ ਪਾਰ ਬ੍ਰਹਮ ਦਾਤਾ ਬ੍ਰਹਮ ਮੈਂ ਜਨ ਜਨ ਮੈਂ ਪਾਰ ਬ੍ਰਹਮ ਇੱਕ ਆਪ ਨਹੀਂ ਕਿਛ ਪਰਮ ਸਹਿ ਸਿਆਮ ਪਲਿਆ ਨਦਾਈ ਹੈ ਨਾਨਕ ਐਸਾ ਗੁਰੂ ਭਾਗੀ ਪਾਈ ਹੈ ਸਫਲ ਦਰਸ਼ਨ ਤੇ ਸੁਣੀ ਪ੍ਰਸਤ ਚਰਨ ਗਤ ਨਿਰਮਲ ਰੀ ਪੇਟ ਸੰਗਰਾਮ ਗੁਣ ਰਵੇ ਪਾਰ ਬ੍ਰਹਮ ਕੀ ਦਰਗੇ ਗਵੇ ਸੁਣ ਕਰ ਬਚਨ ਕਰਨ ਆਗਾਨੇ ਮਨ ਸੰਤੋਖ ਆਤਮਪਤੀ ਆਨੇ ਪੂਰਾ ਗੁਰ ਅਖਿਓ ਜਾ ਕਾ ਮੰਤਰ ਅਮਤ ਵਿਸ਼ਪੇਖਾ ਹੋਏ ਸੰਤ ਗੁਣ ਬੇਅੰਤ ਕੀਮਤ ਨੀ ਪਾਏ ਨਾਨਕ ਜਿਸ ਪਾਵੈ ਸਲੇ ਮਿਲਾਏ ਜੇਵਾ ਏਕ ਉਸਨੇ ਸਤਮੁਰਖ ਗੁਰ ਵਿਵੇਕ ਹਉਗੁਣਾ ਕੁਛ ਪ੍ਰਾਣੀ ਅੰਗੋਚ ਪ੍ਰਭ ਨਿਰਵਾਣੀ ਲਹਾ ਨਿਰਵੈ ਸੁਧਾਈ ਤਾਂ ਕਿ ਕਿਹ ਕਿੰਨਾ ਪਾਏ ਅਨਕ ਭਗਤ ਬੰਧ ਨਿਤ ਰਹੇ ਤਰਨ ਕਮਲ ਹਿਰਦੈ ਸਿਵਰੈ ਸਤਲਿਹਾਰੀ ਸਤਮੁਰੀ ਆਪਣੇ ਨਾਨਕ ਜਿਸ ਪ੍ਰਸਾਦ ਐਸਾ ਪ੍ਰਭ ਜਪਣੇ ਕਿਉਂ ਹਰਸ ਪਾਵੈ ਜਨਕੋਏ ਅਮਰ ਪੀਵੈ ਅਮਰ ਸੋਏ ਉਸ ਪੁਰ ਕਾ ਨਾ ਕਦੇ ਵਿਨਾਸ ਡਾਕਾ ਮਨ ਪ੍ਰਗਟੇ ਗੁਣਤਾਸ ਆਠ ਪੈਰ ਹਰਕਾ ਨਾਮ ਲਏ ਸਤ ਉਪਦੇਸ਼ ਸੇਵਕ ਉਦੇ ਹੋ ਮਾਇਆ ਕਾ ਸੰਗਲੇ ਮਨ ਮੈਂ ਰੱਖਿਆ ਹਰੇਕ ਅੰਤਕਾਰ ਦੀ ਪ੍ਰਗਾ ਸੇ ਨਾਨਕ ਪਰਮ ਮੋਹ ਦੁੱਖ ਤੇ ਨਾ ਸੇ ਤਤ ਮਾਇਆ ਠੰਡ ਵਰਤਾਈ ਹੁਣ ਪਿਆ ਦੁੱਖ ਨਾਟੇ ਪਾਈ ਜਨਮ ਮਰਨ ਕੇ ਮਿਟੇ ਜਾਂਦੇ ਸੇ ਸਾਧੂ ਕੇ ਪੂਰਨ ਉਪਦੇਸ਼ ਸੇ ਹੋ ਚੁਕਾ ਨਿਪੋ ਹੋਏ ਵਸੇ ਸਗਲ ਵਿਆਦ ਮੰਤੇ ਖੈ ਨਸੇ ਇਸ ਕਾ ਸਾਧਨ ਕੇ ਪਾਤਾਈ ਸਾਤੰਗ ਦਬਨਾ ਮੁਰਾਰੀ ਚਿਤ ਪਾਈ ਤੂੰ ਕੇ ਪ੍ਰਭ ਗਵਨ ਸੁਨ ਨਾਨਕ ਹਰ ਹਰ ਜਸ ਸਰਵਨ ਨਿਰਗੁਣਾਪ ਸਰਗੁਣ ਪਈ ਹੋਈ ਕਲਾਧਾਰ ਜਨ ਸਲੀਮ ਹੋਈ ਆਪਣੇ ਚਰਿਤ ਪ੍ਰਭ ਆਪ ਬਣਾਏ ਆਪਣੀ ਕੀਮਤ ਆਪੇ ਪਾਏ ਸਰਬ ਨੁਜਾ ਨਾਹੀਂ ਕੋਈ ਸਰ ਨਿਰੰਦਰ ਖੁਸ਼ ਹੋਏ ਓਤ ਪੁੱਤਰ ਵਿਆਹ ਰੂਪ ਰੰਗ ਹੋਈ ਪ੍ਰਕਾਸ਼ ਸਾਧ ਕੈ ਸੰਗ ਰਤ ਰਤਨ ਆਪਣੀ ਕਲਤਾਰੀ ਅੰਕਬਾਰ ਨਾਨਕ ਬਲਿਹਾਰੀ ਸਲੋਕ ਸਾਧਨਾ ਚਾਲਿਆ ਬਿਨ ਭਜਨ ਵਿਖਿਆ ਸਗਲੀ ਚਾਰ ਹਰ ਨਾਮ ਕਮਾਵਨਾ ਨਾਨਕ ਕੇਤ ਅਨੁਸਾਰ ਅਸ਼ਟਪਦੀ ਸੰਤ ਨਾਮ ਲਿਖੋ ਵਿਚਾਰ ਏਕ ਸਿਮਰ ਨਾਮ ਆਧਾਰ ਅਬ ਉਪਾਵੋ ਸਮਿਤ ਵਿਸਾਰੋ ਚਰਨ ਕਮਲ ਮੈਂ ਉਧਾਰੋ ਕਰਨ ਕਾਰਨ ਕਰਨ ਕਾਰਨ ਸੋ ਪ੍ਰਭ ਸਮਰਥ ਦ੍ਰਿੜ ਕਰੋ ਨਾਮ ਹਰ ਵਥ ਇਹੋ ਤਨ ਸੰਚੋ ਹੋਵੋ ਭਗਵੰਤ ਸੰਤ ਜਨਾ ਕਾ ਨਿਰਮਲ ਮੰਦ ਏਕ ਆਸ ਰੱਖੋ ਮਨ ਮਾਹੀ ਸਰਵ ਰੋਗ ਨਾਨਕ ਮਿਟ ਜਾਏ ਜਿਸ ਤਨ ਕੋ ਚਾਲ ਕੁੰਡ ਉੜਤਾਵੈ ਸੋ ਤਨ ਹਰ ਸੇਵਾ ਤੇ ਪਾਵੈ ਜਿਸ ਕੋ ਨਿਤ ਬਚੇ ਵੀ ਸੋ ਸੁਖ ਸਾਧੂ ਸੰਪ੍ਰੀਤ ਜੇ ਸੋਭਾ ਕੋ ਕਹੇ ਭਰੀ ਕਰਨੀ ਸਾ ਸੋਭਾ ਪਜ ਹਕੀ ਸਰਨੀ ਅਨ ਪਾਵੇ ਰੋਗ ਨਾ ਜਾਏ ਰੋਗ ਮਿਟਾਏ ਹਰ ਉਖਲਾਏ ਸਰਵਧਾਨ ਮੈਂ ਹਰ ਨਾਮ ਦਾਨ ਜਬ ਨਾਨਕ ਦਰਗਹਿ ਪ੍ਰਵਾਨ ਮਨ ਪ੍ਰਭੋ ਦੋਹਰ ਕੈ ਨਾਈ ਦਹਿ ਦੀ ਸਤਾਵਤ ਆਵੈ ਠਾਏ ਤਾਂ ਕੋ ਬਿਘਨ ਲੱਗੇ ਕੋਈ ਜਾਂ ਕਹਿ ਰਿਹਾ ਵਸੇ ਹਰ ਸੋਈ ਕਲ ਤਾਤੀ ਠੰਡਾ ਹਰਨਾਓ ਸਿਮਰ ਸਿਮਰ ਸਦਾ ਸੁਖ ਪਾਓ ਹੋ ਬਿਨ ਸਹਿ ਪੂਰਨ ਹੋਈ ਆਸ ਭਗਤ ਪਾਏ ਆਤਮ ਪ੍ਰਗਾਸ਼ ਕਰ ਜਾਏ ਵਸੈ ਅਵਨਾਸੀ ਹੋ ਨਾਨਕ ਘਾਟੀ ਜਾਂ ਫਾਸੀ ਤਤ ਵਿਚਾਰ ਕਹਿ ਜਮ ਸਾਚਾ ਜਨਮ ਰਹਿ ਸੋ ਕਾਚੋ ਕਾਚਾ ਆਵਾਗਮ ਮਿਟਾ ਪ੍ਰਭ ਸੇ
अनक भावना छूट निहार है सिमरत सात वेद विचारे हर की पवित्र मन लाए मन बंध स्नान कल पाए संग न चालस के रतना तू क्या लपटावे मूर्ख मना सूद मीत पुटम अरबंता इनते को तुमको सुना था राज रंग में विस्तार इनते को कम छुटका अस हस्ती रात असवारी उठा डम फूट पसारी जिंदिए तुस बजे ना बेगाना ना बिसा ना पछताना गुटी मत मुल है आने पग बिना बोडो बेसाने हर की पत्रो मन मीत निर्मल होए तुम्हारो चीत चरण कमल राखो मन माए जन जन के लुग जाए आप जपो अपना नाम जपावो सुन कहत रहत गत पावो सार को सबर को नाओ सर सुभाए नान गुनगाओ गुनगाओ तेरी तुस मैल मिस जाए हुमा भी फैल होए अचित बसस नाम सास गया सर नाम संभाल छाड़ सियान सगली मना सास पावे सतना हर पूजी संत करो विवाह यहाँ सुंदर के जयकार सर निरंतर एक को देख हो नानक जाके मस्कले एक को जाप एक को सलाए एक सिमरे को मन आहे एक के गुण गाओ अनंत अनंत जाप एक अंत एक को एक एक हर आप और पूरे हो प्रभ्याप अनंत विस्तार एक ते पहे एक रात रात गए मन तन अंतर एक प्रदाता गुरु प्रसाद नानक एक जाता स्वरूप फिर फिर तप आया परया तो सरनाए नानक की प्रभा बेनती अपनी भक्ति लाए अष्ट दी जात की जन जाति प्रदान कर कृपा देव हर नाम साधना की मां गोतूर पार ब्रह्म मेरी सदापुर सदा सदा प्रभु के गुण गावो सा सा प्रभु तुम इत्यावो चरण कमल सुन लागया प्रीत पद को प्रभु की नित नित एको आधार नानक मंगे नाम प्रभु साथ प्रभु की दृष्टि मस्क होए हर्ष पावे गुरु लाग होए जिन प्राख्या से जन तृप्ताने गुण पुरुष नहीं डोलाने सुबर परे प्रेम रस रंग उपजा चाव साथ वैसंग परे शरण आन सा त्याग अंतर प्रकाश आन दिन देव लाग बड़भागी जब प्रभु होए नानक नाम ते सुख होए सेवक की मनसा पूरी पई सदगुरु तेरे नाम ले जन को प्रभु होए दया सेवक की नो सदा निहा बंधन काट मुक्ति दन भया जन्म मरण दुख परम गया इस पुनी श्रद्धा सा पूरी रब रहा सत्संग हजूरी इसका साथन लिया मिलाए नानक भक्ति नाम समाए सो क्यों बिसराजे काल ना पाने सो क्यों बिसराजे किया जाने सो क्यों बिसराजे सब कुछ दिया सो क्यों बिसराजे जीवन दिया सो क्यों बिसराजे अग्नि में रखे गुरु प्रसाद को बिरला लाख है सो क्यों बिसराजे व्यक्ति का डे जन जन का टूटा गढ़ है गुरु पूरा तत्व है बुझाया प्रभु अपना नानक जन के आया साधन संत रोहे काम अन त्याग जपो हर नाम सिमर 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 सुख पावो आप जपो अवरा नाम जपावो भगत पाए तरिया संसार बिन भक्ति तन होसी छार सर्व कल्याण सुख निधनाम बूढ़ दात पाए विश्राम सब दुख का होतनास नानक नाम को गुणतास उपजी प्रीत प्रेम रस जाओ मन का अंतर ही सुहाओ नेत्रों पे दर्श सुख होए मन विक्षा सात चरण होए भगत दिना का मंत्र रंग बिरला को पावे संग एक वक्त दीजा कृमया गुरु प्रसाद नाम जप लिया ताकि उपमा कहीं ना जाए नानक रहया सर्व समाज प्रभु भक्त दीन दयाल भक्त वत्सल सदा कृपाल नाथ नाथ गोविंद गोपाल सर्व प्रकट प्रतपाल आत्म कारण प्रतार भक्त दिना के प्राण दा जो जो पैसो होई पुनीत भक्त पाए लावे मन हित हम निर्गुणियार नीच अजान नानक तुमरी सरन और भगवान सर्व बैकुंठ मुक्त को पाए एक निम हर के गुण गाए अनक रात वो बढ़ियाई हर के नाम की कथा मन पाई भो भोजन का प्रसंगीत रसना जपती हर हर नी अली सुकोनी सो बातन मंत हृदय से पूर्ण गुरु मंत साध संक्रम देव निवास सर्व सुख नानक प्रगास लोक सरगुण निर्गुण निरंकार सुन समाधि आओ अपन किया नानक आपे ही फिर जाप अष्टपदी जपकार योग का चना दृष्टिता पाप उन तब कहते होता तब थारी आप समाद तब बैर विरोध किसी संकमाद तब इसका वर्ण चिन्ह ना जापत तब हर शोक को किसे व्याप्त जब आपन आप आपार ब्रह्म तब हो कहाँ किस परम आपन खेल आप वर्ती जा नानक न हर ना दूजा जब होवत प्रभ केवल तनी तब बांध मुक्त कहो किसको गनी जब एक है हर अग्न अपार तब नरक स्वर्ग कहो कौन उतार जब निर्गुण प्रभ सहज सुभाए तब शिव सकत कहो उठाए जब आपे आप अपनी जोत तराए तब कवन निडर कवन कर जराए अपन चलित आप कर हार नानक ठाकुर अग्न अपार अब नासी सुख अपने आसन तय जन्म मरण को कहाँ विनाशन जब पूर्ण करता प्रभु सोए तब जम पीता तो हो किस होए जब अवगत अगोचर प्रभु एका अब चित्रगुप्त कुछ लेखा जब नाथ निरंजन अगोचर अगा दे तब कौन छुटे कुन बंधन बाधे अपन आप ही अचर जा नानक अपन रूप आप ही ऊपर जा दह निर्मल पुरपत होता दह विनैल कहो क्या होता दह निरंजन निरंकार निर्वाण तय कौन कुमान कौन अभिमान जय स्वरूप केवल जगदीश तय छल चित्र लगत पोकीस जय ज्योत रूपी जो संसमावे तय किसे ऊख कवन तृप्तावे करम करावन करने हार नान करते कर हैं सुभा जब अपनी शोभा अपन संग बनाई तब कवन माए बाप मित्र सुख पाए जे सर्वकला आपे प्रवीण तह वेद के कहाँ कूटी जब आपन आप उधार है तो सगन अब सगन कहाँ विचार है जय आपन कूच आपन आप निरा तह कौन ठाकुर कौन कहिया तेरा विस्मत विस्म पर हे विस्मात नान अपनी गल जानू आप जय असल अचेत अपेत समाया वहाँ किसे व्याप्त माया आप सको आपे आदेश क्यों गुणका नहीं प्रवेश जय एक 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 पवनता तह कौन अचिंत किस लागे चिंता जय अपन आप अपतियारा तह कौन कथा कौन सुनना है हारा बहु व्यंत उठते उच्चा नानक आपस को आपे पहुंचा जय आप रचो प्रपंच आकार जय गुण मैं किनो विस्तार पाप उन तह पे कहावत को नर को सुख बचाओ आल जाल माया जंजाल हो मैं मुकन पै पार दुख सुख मान अपमान अन्य प्रकार की व्याख्यान अपन खेल अब कर देखा खेल सुख चाहे तो नान एक है जय अवगत अगत है आप जय पसरा पसार संत प्रताप तू पाका आपे तनी उनकी शोभा उन्हों बनी अपे को करे अंत चो अपे अस्को निर्जो जिस पावे तिस अपना ही लावे जिस पावे तिस खेल खिलावे बेस्मार था अगन अतोल है क्यों बुलावो त्यों नानक दास बोले सरोग जी जंत के ठाकुर आए आपे वट निहार नानके को पसया दूजा कह दिष्टार अस्ति
ਆਪ ਹੈ ਆਪ ਸੁਣੇ ਹਰ ਆਪੇ ਇੱਕ ਆਵਿਸਥਾਰ ਜਦ ਭਾਵੇ ਤਾਂ ਸਿਸ਼ ਪਾਏ ਆਪਣੇ ਪਾਣੇ ਲੈ ਸੁਣਾਏ ਤੂੰ ਤੇ ਨਹੀਂ ਕਿਸ ਹੋਏ ਆਪਣ ਸੂਤ ਸਭ ਜਿਕਰ ਹੋਏ ਜਾਂ ਕੋ ਪ੍ਰਭੂ ਅਬ ਦਾਏ ਸਤਨਾ ਸੋਈ ਜਨ ਪਾਏ ਸੋ ਸੰਦਸੀ ਤਤ ਕਵਿਤਾ ਨਾਨਕ ਸਗਲ ਸਿੱਖ ਕਾ ਜੇਤਾ ਜੀ ਜੰਤ ਸਭ ਤੱਕ ਹਾਥ ਦੀਨ ਦਿਆ ਨਾਥ ਕੋ ਨਾਥ ਜਿਸ ਤਰ੍ਹਾਂ ਕਹਿਤਿਸ ਕੋਈ ਨਾ ਮਾਰੇ ਸੋ ਮੁਆਦ ਸੋਨ ਵਿਸਾਰੇ ਇਸ ਤਤ ਅਵਰ ਖਾਂ ਕੋ ਜਾਏ ਸਭ ਸਿਰ ਏਕ ਨਿਰੰਜਨ ਰਾਏ ਜੀ ਕੀ ਜੁਗ ਜਾ ਕੇ ਸਭ ਅੰਤਰ ਬਾਹਰ ਜਾਣੋ ਸਾਥ ਗੁਣ ਦਾਨ ਬੇਅੰਤ ਪਾਓ ਨਾਨਕ ਦਾਸ ਦਾ ਬਲਿਹਾਰ ਪੂਰਨ ਪੁਰ ਰਹੇ ਦਿਆਲ ਸਭ ਉਪਰ ਹੋਵ ਕਿਰਪਾਲ ਆਪਣੀ ਕਤਬ ਦਾਨੇ ਆਪ ਅੰਤਰਦਾਮੀ ਰਹੇ ਵਿਆਪ ਪਰ ਪਾਲਿਆ ਜੀ ਬੋ ਪਾਂ ਜੋ ਜੋ ਰਚਿਓ ਸੋ ਤਿਸ ਤਿਆਪ ਜਿਸ ਭਾਵੇ ਤਸਲੇ ਮਿਲਾਏ ਭਗਤ ਤੇ ਹਰ ਕੇ ਗੁਣ ਗਾਏ ਮਨ ਅੰਤਰ ਵਿਸ਼ਵਾਸ ਕਰ ਮੰਨਿਆ ਕਰਨਹਾਰ ਨਾਨਕ ਜਾਣਿਆ ਜਨ ਲਗਾ ਹਰ ਇੱਕ ਨਾਈ ਜਿਸ ਕੀ ਆਸ ਨਾ ਬੀਤੀ ਜਾਏ ਸੇਵਕ ਕੋ ਸੇਵਾ ਬਣਿਆਈ ਹੁਕਮ ਬੂਝ ਪ੍ਰਮੁੱਖ ਪਾਏ ਇਸਦੇ ਉੱਪਰ ਨਹੀਂ ਵਿਚਾਰ ਜਾ ਕੇ ਮਨ ਵਸਿਆ ਨਿਰਕਾਰ ਬੰਧਨ ਤੋਂ ਪਹਿ ਨਿਰਵੈ ਬੰਧਨ ਪੂਜੇ ਗੁਰੇ ਪੈਰ ਹੇ ਲੋਕ ਸੁਖੀ ਪ੍ਰਲੋਕ ਸੁਹੇਲੇ ਨਾਨਕ ਹਰ ਪ੍ਰਭ ਆਪੇ ਮੇਲੇ ਸਾਧ ਸੰਗ ਕਰੋ ਆਨੰਦ ਗੁਣ ਗਾਓ ਪ੍ਰਭ ਪਰਮਾਨੰਦ ਰਾਮ ਨਾਮ ਤਤ ਕਰੋ ਵਿਚਾਰ ਦੁਲਭ ਦੇਖਾ ਕਰੋ ਉਧਾਰ ਅੰਮ੍ਰਿਤ ਬਤਨ ਹਰ ਕੇ ਗੁੰਗਾਓ ਪ੍ਰਾਣ ਤਨਕਾ ਇਹ ਸੁਭਾਓ ਆਠ ਪੈਰ ਪ੍ਰਭ ਵੇਖੋ ਨੇਰਾ ਬਿਟੇ ਅਗਿਆਨ ਦਿਨ ਸੇ ਅੰਧੇਰਾ ਸੁਣ ਉਪਦੇਸ਼ ਹਿਰਦੈ ਵਸਾਵੋ ਮਨ ਇੱਛਾ ਨਾਨਕ ਪਲ ਪਾਓ ਹਲਤ ਪਲ ਦੋਇਲੇ ਹੁਸਵਾਰ ਰਾਮ ਨਾਮ ਅੰਤਰ ਉਧਾਰ ਪੂਏ ਗੁਰ ਕੀ ਪੂਰੀ ਦਿਖਿਆ ਇਸ ਨੂੰ ਬਸਾਇ ਤੇ ਸਾਥ ਲਿਖਿਆ ਮਨ ਤਨ ਨਾਮ ਚ ਪੁਲ ਬਿਲਾਏ ਦੂਰ ਦਰਦ ਮਨ ਤੇ ਪੋ ਜਾਏ ਸੱਚ ਵਪਾਰ ਕਰੋ ਵਾਪਾਰੀ ਦਰਗਨ ਬੈਠੇ ਤੁਮਾਰੀ ਏਕਾ ਟੇਕਰ ਕੋ ਮਨਮਾਨ ਨਾਨਕ ਪਉ ਨਾ ਆਵੇ ਜਾਏ ਇਸ ਤੇ ਦੂਰ ਫਾਂਕ ਹੋ ਜਾਏ ਪੂਰਾ ਰੱਖਣ ਹਾਰ ਤੇ ਆਏ ਫਿਰ ਪੁੱਜ ਪੈਸੇ ਕੋ ਮਿਟਾਏ ਰੱਬ ਕਿਰਪਾ ਤੇ ਪ੍ਰਾਣੀ ਛੁਟਾਏ ਜਿਸ ਪ੍ਰਭ ਰੱਖੈ ਇਸ ਨਾਹੀ ਦੂਖ ਨਾਮ ਜਪਤ ਮਨ ਹੋਵੋ ਸੁਖ ਚਿੰਤਾ ਜਾਏ ਮਿਟੇ ਅਹੰਕਾਰ ਤੇ ਜਨ ਕੋਈ ਨਾ ਪਹੁੰਚਣ ਹਾਰ ਸਿਰ ਉੱਪਰ ਚਾਂਡਾ ਗੁਰਸੂਰਾ ਨਾਨਕ ਦਾ ਕੇ ਗਾਰਜ ਪੂਰਾ ਮਤੂਰੀ ਅੰਮ੍ਰਿਤ ਦਾ ਕੀ ਦ੍ਰਿਸ਼ਟ ਦਰਸ਼ਨ ਪਿਖਤ ਉਦਰ ਸ੍ਰਿਸ਼ਟ ਚਰਨ ਕਮ ਜਾ ਕੇ ਅਨੂ ਸਫਲ ਦਰਸ਼ਨ ਸੁੰਦਰਾਰੋ ਹਮ ਸੇਵਾ ਸੇਵ ਪ੍ਰਵਾਨ ਅੰਤਰ ਜਾਮੇ ਪ੍ਰਪਿਦਾਨ ਜਿਸ ਮਨ ਵਸੈ ਸੋਤ ਨਿਆਲ ਤਾਂ ਕਹਿ ਨਿਕ ਨੇ ਆਵਤਕਾਰ ਅਮਰ ਪਏ ਅਮਰਾ ਪਦ ਪਾਇਆ ਸਾਤ ਸੰਗ ਨਾਨਕ ਹਰ ਤਿਆਇਆ ਸਲੋਕ ਗਿਆਨ ਅੰਜਨ ਗੁਰਦੀਆ ਅਗਿਆਨ ਅੰਦੇਰ ਵਿਨਾਸ ਹਰ ਕਿਰਪਾ ਤੇ ਸੰਪਿਟਿਆ ਨਾਨਕ ਮਨ ਪ੍ਰਗਾਸ ਅਸ਼ਟਪਦੀ ਸੰਸੰਗ ਅੰਤ ਪ੍ਰਭ ਬਿਠਾ ਨਾਮ ਪ੍ਰਭੂ ਕਾ ਲਾਗਾ ਬਿਠਾ ਸਗਲ ਸਮਗਰੀ ਏਕ ਸਟ ਮਾਏ ਅਨ ਤਰੰਗਾ ਨਾ ਦਿਤਾਏ ਨੌਨ ਅੰਮ੍ਰਿਤ ਪ੍ਰਭ ਦਾ ਨਾਮ ਦੇਹੀ ਮੈਂ ਇਸ ਕਬ ਸਰਾਮ ਸੁਨ ਸਮਾਤ ਅਨੰਤ ਤੈਨਾਤ ਕਹਿਣਾ ਜਾਈ ਅਤਰ ਸਮਾਤ ਜਿਨ ਦੇਖਿਆ ਜਿਸ ਆਪ ਦਿਖਾਏ ਨਾਨਕ ਜਨ ਸੋਦੀ ਪਾਏ ਸੋ ਅੰਤਰ ਸੋ ਭਾਤ ਅਨੰਤ ਕਟ ਕਟ ਵਿਆਪ ਰਿਹਾ ਭਗਵੰਤ ਤਰਨ ਮਾਹੀ ਆਕਾਸ ਪਿਆ ਸਰਵ ਲੋਕ ਪੂਰਨ ਪ੍ਰਤਪਾਲ ਬਾਨਤ ਨ ਪ੍ਰਭ ਹੈ ਪਰ ਬ੍ਰਹਮ ਜਸ ਆ ਗਿਆ ਤੈਸਾ ਕਰਮ ਮੋਟ ਪਾਣੀ ਬੈਸੰਤ ਮਾਹੀ ਯਾਰ ਕੁੰਦਾ ਦਿਸੇ ਸਮਾਹੇ ਇਸ ਤੇ ਪਿੰਨ ਹੀ ਕੋਠਾਓ ਗੁਰੂ ਪ੍ਰਸਾਦ ਨਾਮ ਸੁਪਾਓ ਪੇਤ ਪੁਰਾਣ ਸਮਤ ਮੈਂ ਦੇਖ ਸਸੀ ਸੂਰ ਨਖਤ ਮੈਂ ਇੱਕ ਬਾਣੀ ਪ੍ਰਭੀ ਸਾ ਕੋ ਬੋਲੇ ਆਪ ਬੋਲਾ ਕਹੂ ਬੋਲੇ ਸਰ ਕਲਾ ਕਰ ਖੇਲਾ ਖੇਲ ਬੋਲਾ ਪਾਈਆ ਗੁਣਿਆ ਮੋਲ ਸਰਜੋਤ ਮੈਂ ਜਾਕੀ ਜੋ ਹਾਰਿਓ ਸਵਾਮੀ ਉਹ ਤੋ ਗੁਰ ਪ੍ਰਸਾਦ ਤੁਮ ਕਾ ਨਾਸ ਨਾਨਕ ਮੈਂ ਇਹ ਉਪਸਾਸ ਸੰਜਨਾ ਕਾ ਪੇਗਨ ਸਬਰਮ ਸੰਤਨਾ ਕਹਿ ਹਿਰਦੈ ਸਭ ਧਰਮ ਸੰਤਨਾ ਸੁਣੈ ਸੁਭ ਵਚਨ ਸਰਵ ਵਿਆਪੀ ਰਾਮ ਸਗਰਦਨ ਜਿਨ ਦਾਤਾ ਇਸ ਕੀ ਇਹ ਰਹਿਤ ਸਤ ਵਚਨ ਸਾਧੂ ਸਭ ਕਹਿਤ ਜੋ ਜੋ ਹੋਏ ਸੋ ਸੁਖਮਾਨ ਹੈ ਕਰਨ ਕਰਾਉਣ ਹਰ ਪ੍ਰਜਾਨੇ ਅੰਤਰ ਵਸੇ ਬਾਹਰ ਪੀਓ ਹੀ ਨਾਨਕ ਦਸਨ ਦੇਖ ਸਭ ਹੋਈ ਆਪ ਸਤਿਆ ਸਭ ਸਤ ਤਿਸ ਪ੍ਰਭ ਤੇ ਸੁਗਲੀ ਉਤਪਤ ਜਿਸ ਭਾਵੇ ਤਾਂ ਕਰੇ ਵਿਸਤਾਰ ਜਿਸ ਭਾਵੇ ਤਾਂ ਏਕੰਕਾਰ ਅਨਕਲਾਲ ਕੀ ਨਾ ਜਾਏ ਜਿਸ ਭਾਵੇ ਤਿਸ ਲਈ ਮਿਲਾਏ ਕਮ ਨਿਕ ਕਮ ਕਹੀਆ ਦੂਰ ਆਪੇ ਆਪ ਆਪ ਅਟੂਰ ਅੰਤਰਗਤ ਜਿਸ ਆਪ ਜਨਾਏ ਨਾਨਕ ਜਨ ਆਪ ਜਾਏ ਸਰਵ ਭੂਤ ਆਪ ਉਤਾਰਾ ਸਰਵ ਨੈਨਾ ਪੇ ਤਨਹਾਰਾ ਸਗਲ ਸਮਗਰੀ ਜਾ ਕਾ ਤਨਾ ਆਪਣ ਜਸ ਆਪੀ ਸੁਣਾ ਹਮ ਦਾਨੀ ਖੇਲ ਬਣਾਇਆ ਆਗਿਆਕਾਰੀ ਕਿੰਨੀ ਮਾਇਆ ਸਭ ਤੇ ਮਦ ਅਲਪਤੁਰ ਹੈ ਜੋ ਕੁਛ ਕਹਿਣਾ ਸੋ ਆਪੇ ਕਹੇ ਆ ਗਿਆ ਹੋਵੇ ਆ ਗਿਆ ਜਾਏ ਨਾਨਕ ਦਾ ਭਾਵੇ ਤਾਲੇ ਸਮਾਏ ਇਸ ਤੇ ਹੋਏ ਸੋ ਨਾਹੀਂ ਬੁਰਾ ਪੂਰਾ ਕੋ ਕਿਨਾ ਕਰਾ ਆਪ ਰੱਖ ਤੂੰ ਤਤਨੀ ਕੀ ਆਪੇ ਜਾਣੇ ਆਪਣੀ ਜੀ ਕੀ ਆਪ ਸਾਥ ਹਰੀ ਸਭ ਸਾਥ ਓਤ ਪੋਤ ਆਪਣ ਸੰਗਰਾਜ ਤਾਂ ਕਿ ਕਿਤੇ ਕਹੀਆਂ ਜਾਏ ਦੂਸਰ ਹੋਏ ਤਾਂ ਸੋਜੀ ਪਾਏ ਇਸ ਕਾ ਕੀਆ ਸਭ ਪ੍ਰਵਾਨ ਗੁਰ ਪ੍ਰਸਾਦ ਨਾਨਕੀ ਹੋ ਜਾਣ ਜੋ ਜਾਣੇ ਕਿਸ ਦਾ ਸੁਖ ਹੋਏ ਆਪ ਲੈ ਲੈ ਪਸੋਏ ਉਹ ਤਵੰਤ ਕੁਲਵੰਤ ਪਤਵੰਤ ਜੀਵਨ ਮੁਕਤ ਜਿਸੇ ਹਿਰਦਾ ਭਗਵੰਤ ਤਨ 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 ਜਨ ਆਇਆ ਜਿਸ ਪ੍ਰਸਾਦ ਸਭ ਜਗਤ ਰਾਇਆ ਜਨਾਵਨ ਪਾ ਇਹ ਸੁਆਓ ਜਨ ਕੈ ਸਮਝਿਤ ਆਵੈ ਨਾ ਆਪ ਮੁਕ ਮੁਕਤ ਰਹਿ ਸੰਸਾਰ ਨਾਨਕ ਜਨ ਕੋ ਸਦਾ ਨਮਸਕਾਰ ਸਲੋਕ ਪੂਰਾ ਪ੍ਰਭ ਆਰਾਧਿਆ ਪੂਰਾ ਜਾ ਕਾ ਨਾਨਕ ਪੂਰਾ ਪਾਇਆ ਪੂਰੇ ਕੇ ਗੁੰਗਾਓ ਅਸ਼ਟਪਦੀ ਪੂਰੇ ਗੁਰ ਕਾ ਸੁਨ ਉਪਦੇਸ਼ ਪਾਰ ਬ੍ਰਹਮ ਨਿਤ ਕਰ ਪੇਕ ਸਾਸ ਸਾਸ ਸਿਮਰੋ ਗੋਬਿੰਦ ਮਨ ਅੰਤਰ ਕੀ ਉਤਰੈ ਚਿੰਨ ਆਸ ਅਨਿਤਿਆ ਗੋਤੰਗ ਸੰਤ ਜਨਾ ਕੀ ਧੂਰ ਮਨ ਮੰਗ ਆਪ ਛੋੜ ਬੇਨਤੀ ਕਰੋ ਸਾਧ ਸੰਗ ਅਗਨ ਸਾਗਰ ਕਰੋ ਹਰ ਤਨ ਕੇ ਪਾਰ ਲਿਓ ਭੰਡਾਰ ਨਾਨਕ ਗੁਰ ਪੂਰੇ ਨਮਸਕਾਰ ਖੇਮ ਕੁਸਲ ਸਹਿਜ ਅਨੰਦ ਸਾਧ ਸੰਗ ਅਜ ਪਰਮਾਨੰਦ ਨਰਕ ਨਿਵਾਰ ਉਦਾਰੋ ਜੀਓ ਗੁਣ ਗੋਬਿੰਦ ਅੰਮ੍ਰਿਤ ਰਸ ਪੀਓ ਚਿਤ ਚਿਤ ਵੋ ਨਾਰਾਇਣ ਏਕ ਏਕ ਰੂਪ ਜਾ ਕੇ ਅੰਤ ਅਨੇਕ ਗੋਪਾਲ ਦਮੋਦਰ ਦੀਨ ਦਿਆਲ ਦੁਪੰਜਨ ਪੂਰਨ ਕਿਰਪਾਲ ਸਿਮ ਸਿਵਰ ਨਾਮ ਬਾਰੰਬਾਰ ਨਾਨਕ ਜੀ ਕਾ ਇਹ ਆਧਾਰ ਉੱਤਮ ਸਲੋਕ ਸਾਧ ਕੇ ਵਚਨ ਅਮੂਲੀਕ ਲਾਲ ਇਹ ਰਤਨ ਸੁਨਤ ਕਮਾਤ ਉਹ ਉਦਾਰ ਆਪ ਪ੍ਰੈ ਲੋਕ ਹੈ ਨਿਸਤਾਰ ਸਫਲ ਜੀਵਨ ਸਫਲਤਾ ਕਾ ਸੰਗ ਜਾ ਕੇ ਮਨ ਲਾਗਾ ਹਰ ਰੰਗ ਜੈ ਜੈ ਸ਼ਬਦ ਅਨਹਦ ਵਾਜਾਏ ਸੁਮ ਸੁਮ ਅੰਕਰੀ ਪ੍ਰਭ ਗਾਜਾਏ ਪ੍ਰਤੇ ਗੋਪਾਲ ਮਹਾਂ ਕੈ ਮਾਥੇ ਨਾਨਕ ਉਦਰੇ ਤਿਨ ਪੈ ਸਾਥੇ ਸੰਜੋਗ ਸੁਮ ਸਰਨੀ ਆਏ ਕਰ ਕਿਰਪਾ ਪ੍ਰਭ ਆਪ ਮਿਲਾਏ ਮਿਟ ਗਏ ਬਹਿਰ ਪਏ ਸਵਰੇ ਅੰਮ੍ਰਿਤ ਨਾਮ ਸਾਧ ਸੰਗ ਲੈਣ ਸੁਪ੍ਰਸੰਨ ਪਏ ਗੁਰਦੇਵ ਪੂਰਨ ਹੋਈ ਸੇਵ ਕਿਸੇ ਆਲ ਜੰਜਾਲ ਵਿਕਾਰ ਤੇ ਰਹਤੇ ਰਾਮ ਨਾਮ ਸੁਮਸਨਾ ਕਹਤੇ ਕਰ ਪ੍ਰਸਾਦ ਦਿਆ ਪ੍ਰਤਾਰੀ ਨਾਨਕ ਦੇਵੀ ਖੇ ਕੁਮਾਰੀ ਪ੍ਰਭ ਕੀ ਉਸਤ ਕਰੋ ਸੰਗੀਤ ਸਾਵਧਾਨ ਏਕਾਗਰਚਿਤ ਸੁਖਮਨੀ ਸਾਹਿਬ ਗੋਬਿੰਦ ਨਾਮ ਜਿਸ ਮਨ ਵਸੈ ਸੋਹਤ ਨਿਦਾਨ ਸਭ ਇੱਛਾ ਤਾਂ ਕੀ ਪੂਰਨ ਹੋਏ ਪ੍ਰਧਾਨ ਪ੍ਰਗ ਸਭ ਲੋਏ ਸਭ ਤੇ ਉੱਚ ਪਾਏ ਅਸਥਾਨ ਹੋਰ ਨਾ ਹੋਵੇ ਅਵਨ ਜਾਨ ਹਰ ਤਨਖਾੜ ਤੇ ਲੈ ਦਿਨ ਸੋਏ ਨਾਨ ਜਿਸ ਪ੍ਰਾਪਤ ਹੋਏ ਖੇਮ ਸਾਂਤ ਰਿਤ ਨਵਲਿਤ ਬੁੱਧ ਗਿਆਨ ਸਰਵ ਪੈਸਿਤ ਵਿਦਿਆ ਤਪ ਦੋ ਪ੍ਰਤਿਆਨ ਗਿਆਨ ਸ੍ਰੇਸ਼ਟ ਹੁਕਮ ਇਸ਼ਨਾਨ ਚਾਰ ਪਦਾਰਥ ਕਮ ਪ੍ਰਗਾਸ ਸਭ ਕੈ ਮਦ ਸਗਲ ਤੇ ਉਦਾਸ ਸੁੰਦਰ ਚਤੁਰ ਤੱਤ ਕਵਿਤਾ ਸੁੰਦਰ ਸੀ ਏਕ ਦ੍ਰਿਸ਼ਟਿਤਾ
ਇਹ ਫਲ ਤੇ ਜਨਤਾ ਮੁਖ ਬਣੇ ਗੁਰੂ ਨਾਨਕ ਨਾਮ ਬਚਨ ਮਨ ਸੁਣੇ ਇਹੋ ਨਿਦਾਨ ਪੈ ਮਨ ਕੋਈ ਸਭ ਮੈਂ ਨਾ ਕੇ ਗਤ ਹੋਏ ਗੁਰੂ ਗੋਬਿੰਦ ਨਾਮ ਤੁਰਬਾਣੀ ਸਿਮਰਤ ਸ਼ਾਸਤਰ ਵਿਦ ਬਖਾਣੀ ਸਗਲ ਮਤਾਂਤ ਕੇਵਲ ਹਰਨਾਮ ਗੋਬਿੰਦ ਭਗਤ ਕੈ ਮਨ ਵਿਸਰਾਮ ਕੂਟ ਅਪਰਾਧ ਸਾਧ ਸੰਗ ਮਿਟੈ ਸੰਤ ਕਿਰਪਾ ਤੇ ਜਮ ਤੇ ਝੂਟੈ ਦਾਂ ਕੈ ਮਸਤਕ ਕਰਮ ਪ੍ਰਪਾਇ ਸਾਧ ਸਰਣ ਨਾਨਕ ਤੇ ਆਏ ਜਿਸ ਮਨ ਵਸੈ ਸੁਣਾ ਲਾਇ ਪੇ ਤਿਸ ਦਿਨ ਆਵੈ ਹਰ ਪ੍ਰਭ ਜੀਤ ਜਨਮ ਮਰਨ ਤਾ ਕਾ ਦੁਖ ਨਿਵਾਰੈ ਦੁਰਭ ਦੇ ਤਤਕਾਲ ਉਦਾਰੈ ਨਿਰਮਲ ਸੋਭਾ ਅਮਰਤਾ ਕੀ ਬਾਣੀ ਏਕ ਨਾਮ ਮਨ ਮਾਇ ਸਵਾਨੀ ਦੁਖ ਰੋਗ ਮਿਸੇ ਪੈ ਪਰਮ ਸਾਧਨਾ ਨਿਰਮਲਤਾ ਕੇ ਕਰਮ ਸਭ ਤੇ ਉੱਚ ਤਾਕੀ ਸੋਭਾ ਬਣੀ ਨਾਨਕ ਏ ਗੁਣ ਨਾਮ ਸੁਖਮਨੀ ਸਭ ਤੇ ਉੱਚ ਤਾਕੀ ਸੋਭਾ ਬਣੀ ਨਾਨਕ ਏ ਗੁਣ ਨਾਮ ਸੁਖਮਨੀ ਨਾਨਕ ਏ ਗੁਣ ਨਾਮ ਸੁਖਮਨੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।